देश विदेश में बैठे संगत टैलीविजन के दर्शकों, जिमें आप सब नूं पता ही है कि जो हर थर्सडे असी 7 तों 8 का जो प्रोग्राम आ सिख कौम दे जां पंजाब दे जो पिछले मसले होंदे ने सिख कौम दे होंदे ने पंथ दे होंदे ने उन्हां नूं लै के ताडे रूबरू हुंदे आ। उन्हां दे विच असी सारियां संगतां दा धन्नवाद करदे आ, कनेडा दा, अमेरिका दा, यूरोप दा, यूके दा ते बाकी पिछे देश पंजाब दे एशिया दे कंट्रियां दे जिन्हें विच जिथे जिथे भी संगत टैलीविजन नूं साढ़े स्रोते वीर सुन रहे हैं और गुरबाणी के 7 दिन प्रोग्राम सुन के उन्हों का आनंद लेंदे ने और संगत टैलीविजन का एक हिस्सा ने। आप सारयां दा धन्नवाद करते हैं, सारयां नूं जी आयां कहिंदे आ। आओ आप संगत टैलीविजन के वध चढ़ के आप अपना योगदान पाइए, इस संगत टैलीविजन नूं उच्चियां बुलंदियां ते लै के जाइए। जो ये साढ़े कोलों गुरु महाराज का एडा वड्डा खजाना आ, उन्हूं दुनिया के हर प्राणी तक पहुँचाइए ता कि हर प्राणी दुनिया का उहदा लाहा लै सके। आओ रल के इहदे विच हिस्सा पाइए, इहदे और आपां सारे इहदे एक हिस्सा बणीए। दूसरा यह है कि जो संगत टैलीवीजन आ, किसी की कोई जर खरीद नहीं, इहदे मालक हरगोबिंद पातशाह आप ने, जां संगतां इस दीआं मालक ने, संगतां ही इसनूं चला रहियां ने और संगतां द्वारा ही चलाया जा रहा, संगतां ही इहदा इहदी लुक आफ्टर कर रहियां ने। असीं ते कुछ एक बंदे इहदे सिर्फ केयर टेकर आ, संगतां ही इस दीआं मालक ने जां हरगोबिंद पातशाह आप इस दे मालक ने। सो आओ इस प्रोग्राम दे विच जिस तरह के किसान मोर्चा जो पिछे पंजाब दे विच जो हिंदुस्तान दे विच लगा आ, खैर मोर्चा तो सारे हिंदुस्तान दे विच ही लगा, सारे भारत का ही लगा आ, पर जो हिस्सा पंजाब का बनता आ, पंजाब ने हर खिते दे विच हर फील्ड दे विच अपनी गिनती तो कई गुणा ज़्यादा उहदे विच योगदान पाया। अज भी तुसीं देख सकते हैं कि ये भावें कि सारिया स्टेटा का मुद्दा आ, सारे किसान वीर का मुद्दा आ, पर पंजाब ने हमेशा ही पहल की आ, चाहे वह जंगे आजादी की लड़ाई होवे, चाहे वह वध अधिकारां दी भी क्यों ना मंग होवे, मनुखी अधिकारां दी मंग होवे, चाहे वह होर भी जिड़े जिथे भी प्रोग्राम जो मिल दिते ने मनुखता की भलाई वास्ते, पंजाब ने हमेशा उहदा वध चढ़ के साथ दिता आ, वध चढ़ के उहदे विच हिस्सा लिया। इस किसान रैली दे विच ये कोई पहली बार तो किसान मोर्चा नहीं लगा, पहला भी बहुत किसान मोर्चे लगे ने, पर जो एरकां किसान वीरां नूं इहदे विच जो उन्हां नूं जो तरक्की मिल रही है, जो उन्हां ने इहदे विच जो हासिल किया आ, शायद पहलियां मोर्चियां दे विच इन्ना हासिल नहीं हो सकता है कि दिल्ली की सरकार उन्हां नूं ये हक जरूर दवाएगी कि जो पंजाब जो किसानां दे नाल धक्का किया जा रहा, चाहे वह पंजाब का किसान आ, चाहे वह हिंदुस्तान के किसी भी खिते का किसान आ, उन्होंने खिलाफ़ चंगा लामबंद मोर्चा जोड़ा वो दिल्ली के चल रहा है। आओ आप भी सारे रल के आप अपना योगदान पाइए। तो मेरे नाल इस मुद्दे के उत्ते गल करे सरदार दविंदरजीत सिंह जी, जो सिख फैडरेशन के नामवर बड़े हार्ड वर्कर ने, जिन्होंने अपनी सारी जिंदगी लाती इधरले बन्ने, जिन्हां दे बाप ने भी मैं कहांगा कि उन्होंने भी अपना सारा जीवन इधर ला दिता, उन्हां दे विचार भी सुणांगे। नाल बैठे ने अमृतपाल सिंह जी, जो काफ़ी लंबे समय तो सिख पंथ दे जो मुद्दे ने, जो सिख पंथ दे जो कार्य उन्हां विच हिस्सा लैंदे ने, आपां इन्हां सारयां दे विचार सुणांगे। सो पहला मैं दविंदरजीत सिंह तुहाडे कोल आवांगा कि किसान मोर्चा ये जो लगा आ, ये कोई पहली बार ते लगा नहीं, पहला भी काफ़ी वार किसान ने मोर्चे लाए जिते, पर जो एरक किसानों ने जो रंगत दिती इसनों एक बड़ी महान रंगत आ, शायद किसान जाग चुका आ। सो तुसी इहदे बारे में किस तरह इस मुद्दे नूं लैंदे जी? वाहिगुरु जी का खालसा, वाहिगुरु जी की फतेह। भाई जिहड़ी तुसी गल कीती आ कि अज आपां इत्थे तां आपां इंग्लैंड की धरती ते बैठे हाँ, हाँ जी, पर इदा ही जिन्हें भी सिख आ, पंजाबी आ, जिथे भी वह बैठे आ, कनेडा, अमरीका, वक्र वक्रे देशों च, नहीं तो पंजाब भी बैठे आ, उन्होंने पता भी अपना जिहड़ा लिंक आ, हुण असीं भावें इत्थे दे जंम पल आ,
ਪਰ ਸਾਡਾ ਲਿੰਕ ਉਹ ਗੁਰੂਆਂ ਦੀ ਧਰਤੀ ਨਾਲ ਜੀ। ਤੇ ਜਿਹੜੀ ਖੇਤੀ ਦੀ ਗੱਲ ਆ ਜੀ, ਉਹ ਵੀ ਐਕਚੁਲੀ ਆਪਣੇ ਧਰਮ ਨਾਲ ਬਹੁਤ ਕਲੋਜ਼ਲੀ ਐਸੋਸੀਏਟਿਡ ਆ। ਜੇ ਆਪਾਂ ਹਿਸਟਰੀ ਦੇਖੀਏ, ਬੰਦਾ ਸਿੰਘ ਬਹਾਦਰ ਨੇ ਜਿਹੜਾ ਚੇਂਜ ਰੈਵੋਲੂਸ਼ਨ ਲਿਆਂਦਾ ਸੀ ਜੀ, ਉਹ ਰੈਵੋਲੂਸ਼ਨ ਇਹ ਲਿਆਂਦਾ ਸੀ ਵੀ ਆਮ ਲੋਕਾਂ ਨੂੰ ਖੇਤੀ ਕਰਨ, ਜ਼ਮੀਨ ਉਹਨਾਂ ਦੀ ਹੋਵੇ, ਉਹ ਆਪਣੀ ਕਮਾਈ ਕਰਨ। ਇਹ ਇੱਕ ਬਹੁਤ ਵੱਡੀ ਚੀਜ਼ ਹੁੰਦੀ ਕਿਸੇ ਪਰਿਵਾਰ ਲਈ ਵੀ ਜੀ, ਉਹਨਾਂ ਨੂੰ ਸਾਨੂੰ ਜ਼ਮੀਨ ਜ਼ਿਆਦਾ ਦਾ ਮਾਲਕ ਬਣਾਇਆ। ਪਰ ਆਪਾਂ ਥੋੜ੍ਹੇ ਚਿਰ ਨਹੀਂ, ਬਹੁਤ ਮੈਨੂੰ 30-40 ਸਾਲ ਹੋ ਗਏ ਹਾਂਜੀ, ਪੰਜਾਬ ਨਾਲ ਸੈਂਟਰ ਸਰਕਾਰ ਇੱਕ ਕਿਸਮ ਦਾ ਨਫ਼ਰਤ ਕਰ ਲਈ ਸੀ ਜੀ ਜੀ। ਪਾਣੀ ਦਾ ਮਸਲਾ ਹੋਇਆ ਜੀ, ਹੋਰ ਮਸਲੇ ਹੋਏ ਜਿਹੜੇ ਹਰ ਲੋਕ ਚਾਹੁੰਦੇ ਆ ਵੀ ਸਾਨੂੰ ਥੋੜ੍ਹੀ ਜਿਹੀ ਖੁੱਲ੍ਹ ਹੋਵੇ ਜੀ। ਤਾਂ ਆਹ ਜਿਹੜੇ ਪਿਛਲੇ ਕਹਿ ਲਓ ਮਹੀਨਿਆਂ ਵਿੱਚ ਜਦੋਂ ਇਹ ਨਵੇਂ ਕਾਨੂੰਨ ਸੈਂਟਰ ਸਰਕਾਰ ਨੇ ਪਾਸ ਕੀਤੇ ਜੀ, ਇਹ ਇੱਕ ਬਹੁਤ ਵੱਡੀ ਚੀਜ਼ ਸੀ। ਇਹ ਕਹਿ ਲਓ ਕਈ ਵਾਰੀ ਕੁਦਰਤੀ ਇਹ ਹੋ ਜਾਂਦਾ ਜੀ ਵੀ ਜਿੰਨੀਆਂ ਵੀ ਉੱਥੇ ਦੀਆਂ ਪੋਲੀਟੀਕਲ ਪਾਰਟੀਆਂ ਪੰਜਾਬ ਵਿੱਚ ਜੀ, ਭਾਵਾਂ ਉਹ ਸੀਗੇ ਕੋਈ ਮਿਨਿਸਟਰ ਜੀ, ਬਾਦਲ ਉਹ ਰਿਜ਼ਾਈਨ ਕਰ ਗਈ ਜੀ, ਭਾਵਾਂ ਸੀ ਕੋਈ ਬੀਜੇਪੀ ਦਾ ਉਹ ਵੀ ਰਿਜ਼ਾਈਨ ਕਰ ਗਿਆ ਜੀ, ਵੀ ਜੋ ਸੈਂਟਰ ਸਰਕਾਰ ਨੇ ਪੰਜਾਬ ਦੇ ਲੋਕਾਂ ਨਾਲ ਕੀਤਾ। ਬਿਕੋਜ਼ ਇਹ ਸਿਰਫ ਕਿਸਾਨਾਂ ਦਾ ਮਸਲਾ ਨਹੀਂ ਜੀ, ਇਹ ਹੈਗਾ ਵੀ ਮੈਨੂੰ ਲੱਗਦਾ 75-80% ਲੋਕ ਜਿਹੜੇ ਪੰਜਾਬ 'ਚ ਰਹੇ ਉਹ ਫਾਰਮਿੰਗ 'ਤੇ ਡਿਪੈਂਡੈਂਟ ਆ ਜੀ। ਤਾਂ ਜੇ ਤੁਸੀਂ ਕਿਸਾਨਾਂ ਨੂੰ ਤਾਂ ਫਾਰਮਿੰਗ ਨੂੰ ਹੱਥ ਪਾਇਆ, ਉਹਦੇ ਵਿੱਚ ਖਤਰਾ ਛੋਟੇ ਫਾਰਮਰ ਨੂੰ, ਮੀਡੀਅਮ ਸਾਈਜ਼ ਫਾਰਮਰ ਨੂੰ ਆਉਂਦਾ ਜੀ, ਫਿਰ ਨੈਚੁਰਲੀ ਉੱਥੇ ਲੋਕਾਂ ਨੇ ਬਾਹਰ ਆਉਣਾ। ਅਤੇ ਜਿਹੜੀਆਂ ਆਪਾਂ ਤਸਵੀਰਾਂ ਦੇਖ ਰਹੇ ਹਾਂ ਇੱਕ ਦੋ ਦਿਨਾਂ ਦੀਆਂ, ਏਡੀ ਵੱਡੀ ਗਿਣਤੀ ਵਿੱਚ ਆਮ ਲੋਕ, ਸਿਰਫ ਸਿੱਖ ਨਹੀਂ ਜੀ, ਹਰ ਜਿਹੜੇ ਕਿਸਾਨਾਂ ਨਾਲ ਜੁੜੇ ਆ ਜੀ, ਉਹ ਨਿਕਲੇ ਵੀ ਜੋ ਕੁਛ ਸਾਡੇ ਨਾਲ ਸੈਂਟਰ ਕਰ ਰਹੇ ਉਹ ਗਲਤ ਕਰ ਰਹੇ ਜੀ। ਤਾਂ ਪੰਜਾਬ ਦੇ ਪੋਲੀਟੀਸ਼ੀਅਨਾਂ ਨੂੰ ਵੀ ਉਹਨਾਂ ਨਾਲ ਖੜਨਾ ਪਿਆ ਜੀ। ਤਾਂ ਹੁਣ ਦੇਖੀਏ ਵੀ ਇਹ ਇੱਦਾਂ ਦੀ ਸਿਚੁਏਸ਼ਨ ਜਦੋਂ ਹੁੰਦੀ ਆ, ਮੈਂ ਰੈਵੋਲਿਊਸ਼ਨ ਦਾ ਲਫ਼ਜ਼ ਵਰਤਿਆ ਸੀ ਬੰਦਾ ਸਿੰਘ ਬਹਾਦਰ ਦੇ ਢੰਗ ਜੀ, ਇਹ ਹੁਣ ਵੀ ਇਹੀ ਚੀਜ਼ ਆ ਵੀ ਜੇ ਸੈਂਟਰ ਸਰਕਾਰ ਬੜਾ ਧੱਕਾ ਕਰੂਗੀ ਜੀ, ਜਿਹੜੀ ਉਹ ਕਰ ਸਕਦੀ, ਉਹਨਾਂ ਕੋਲ ਮਿਲਟਰੀ ਆ, ਗੋਲੀ ਚਲਾ ਸਕਦੇ ਆ ਜੀ, ਇਹਦਾ ਪਤਾ ਨਹੀਂ ਵੀ ਕਿੱਥੇ ਗੱਲ ਫਿਨਿਸ਼ ਹੋਏ, ਕਿਉਂਕਿ ਇਹ ਹੈਗੇ ਆਮ ਲੋਕ, ਉਹਨਾਂ ਨੂੰ ਕੋਈ ਪੋਲੀਟਿਕਸ ਦੀ ਨਹੀਂ ਗੱਲ, ਉਹਨਾਂ ਨੂੰ ਹੈਗਾ ਇਹ ਸਾਡੀ ਆਉਣ ਵਾਲੀ ਸਾਡਾ ਫਿਊਚਰ ਆ ਜੀ। ਤਾਂ ਜੇ ਕੋਈ ਸਰਕਾਰ ਫਿਊਚਰ ਖੋਹਦਾ ਹੁੰਦਾ, ਫਿਰ ਬੰਦਾ ਨੈਚੁਰਲੀ ਉਹ ਡਿਫੈਂਡ ਕਰਦਾ, ਮੇਰਾ ਪਰਿਵਾਰ ਮੈਂ ਡਿਫੈਂਡ ਕਰਨਾ ਜੀ। ਪਿੱਛੇ ਭਾਈ ਇੱਥੇ ਪਾਰਲੀਮੈਂਟ ਵਿੱਚ 28 ਅਕਤੂਬਰ ਨੂੰ ਕਿਸਾਨਾਂ ਦੇ ਮਸਲੇ 'ਤੇ ਲੌਬੀ ਹੋਈ ਸੀ ਜੀ, ਤਨਮਨਜੀਤ ਸਿੰਘ ਢੇਸੀ ਨੇ ਚੇਅਰ ਕੀਤੀ ਸੀ ਜੀ। ਤਾਂ ਬਾਹਲੇ ਇੱਥੇ ਦੇ ਪੋਲੀਟੀਸ਼ੀਅਨ ਸੋਚਦੇ ਹੋਊਗੇ ਵੀ ਇਹ ਸਾਡੇ ਲਈ ਕਿਉਂ ਮਸਲਾ ਜੀ, ਅਸੀਂ ਕਿਹਾ ਮਸਲਾ ਤੁਹਾਡੇ ਲਈ ਆ, ਬਿਕੋਜ਼ ਆਹ ਜਿਹੜੇ ਹਾਲਾਤ ਅੱਜ ਬਣੇ ਮਹੀਨੇ ਬਾਅਦ ਜੀ, ਇਹ ਦੱਸਦੇ ਸੀ ਵੀ ਇਹ ਬਣ ਸਕਦੇ, ਬਿਕੋਜ਼ ਉੱਥੇ ਦੇ ਲੋਕਾਂ ਨੇ ਚੁੱਪ ਕਰਕੇ ਐਕਸੈਪਟ ਨਹੀਂ ਕਰਨਾ ਜੀ। ਤਾਂ ਜੇ ਹੁਣ ਕਹਿ ਲਓ ਸੈਂਟਰ ਸਰਕਾਰ ਧੱਕਾ ਕਰੂਗੀ, ਗੋਲੀ ਚਲਾਊਗੀ, ਇਹ ਨੈਚੁਰਲੀ ਸਾਡੇ ਪਰਿਵਾਰ ਆ ਉੱਥੇ ਜੀ, ਆਪਣੀਆਂ ਜ਼ਮੀਨਾਂ ਉੱਥੇ ਆ ਜੀ, ਤਾਂ ਅਸੀਂ ਕਹਿੰਦੇ ਵੀ ਸਾਡੇ ਨਾਲ ਉਹ ਲਿੰਕ ਹਮੇਸ਼ਾ ਰਹਿਣਾ, ਲਿੰਕ ਜੁੜਦਾ ਹੈ ਹਾਂਜੀ। ਤੁਸੀਂ ਹੈ ਸਾਡੇ ਰੈਪਰੈਜ਼ੈਂਟੇਟਿਵ, ਅਸੀਂ ਚਾਹੁੰਦੇ ਹਾਂ ਪੋਲੀਟੀਸ਼ੀਅਨਾਂ ਨੂੰ ਇੱਕ ਦੂਜੀ ਸਰਕਾਰ ਨਾਲ ਗੱਲ ਕਰਕੇ ਸਮਝਾਉਣਾ ਚਾਹੀਦਾ ਵੀ ਇਹ ਐਕਚੁਲੀ ਬਹੁਤ ਵੱਡਾ ਮਸਲਾ ਜੀ, ਜਿਹੜਾ ਆਉਣ ਵਾਲਾ ਸਮਾਂ ਹੀ ਦੱਸੂਗਾ ਵੀ ਇਹ ਕਿੱਧਰ ਨੂੰ ਜਾਊਗੀ ਜੀ। ਸੋ ਸਤਿਸੰਗ ਜੀ, ਸਾਨੂੰ ਸਰਦਾਰ ਦਵਿੰਦਰਜੀਤ ਸਿੰਘ ਜੀ ਨੇ ਬੜੇ ਵਿਸਥਾਰ ਦੇ ਨਾਲ ਦੱਸਿਆ ਕਿ ਕਿਸ ਤਰ੍ਹਾਂ ਇਹ ਮਸਲਾ ਸਿਰਫ ਪੰਜਾਬ ਤੱਕ ਹੀ ਸੀਮਤ ਨਹੀਂ ਰਿਹਾ ਜਾਂ ਹਿੰਦੁਸਤਾਨ ਤੱਕ ਹੀ ਸੀਮਤ ਨਹੀਂ ਰਿਹਾ, ਵਿਦੇਸ਼ਾਂ ਦੀਆਂ ਪਾਰਲੀਮੈਂਟ ਦੇ ਵਿੱਚ ਵੀ ਇਹ ਮਸਲਾ ਜਿਹੜਾ ਉਹ ਜਦੋਂ ਗੂੰਜਿਆ ਤਾਂ ਉਹਨਾਂ ਨੂੰ ਕਾਫੀ ਬਲ ਮਿਲਦਾ ਆ ਸਾਡੇ ਵੀਰਾਂ ਨੂੰ, ਕਿ ਉਹਨਾਂ ਨਾਲ ਜੋ ਧੱਕਾ ਹੋ ਰਿਹਾ ਉਹਨਾਂ ਨੂੰ ਇਹ ਉਹਨਾਂ ਦੇ ਧੱਕੇ ਦੇ ਨਾਲ, ਉਹਨਾਂ ਦੇ ਜੋ ਇਹ ਦਿੱਲੀ ਸਰਕਾਰ ਉਹਨਾਂ ਨਾਲ ਧੱਕਾ ਕਰ ਰਹੀ ਆ, ਉਹ ਇਕੱਲੇ ਨਹੀਂ ਗਏ, ਉਹਨਾਂ ਦੇ ਨਾਲ ਸਾਰੇ ਜਿੱਥੋਂ ਤੱਕ ਵੀ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਸਾਡੇ ਪੰਜਾਬੀ ਵਸੇ ਨੇ, ਉਹ ਸਾਰੇ ਹੀ ਉਹਨਾਂ ਦੇ ਨਾਲ ਖੜ੍ਹੇ ਨੇ। ਸਿਰਫ ਪੰਜਾਬੀ ਦਾ, ਪੰਜਾਬ ਦੇ ਵਿੱਚ ਤਾਂ ਹਰ ਵਰਗ ਦਾ ਜਿਹੜਾ ਲੋਕ ਆ ਉਹ ਸਿੱਖ ਕਿਸਾਨੀ ਦੇ ਨਾਲ ਜੁੜਿਆ ਹੋਇਆ, ਔਰ ਉਹ ਪੂਰਾ ਸਾਥ ਦੇ ਰਹੇ ਨੇ ਹਰ ਮੁਕਾਮ 'ਤੇ, ਮਜ਼ਦੂਰ ਵੀ ਉਹਦੇ ਨਾਲ ਖੜ੍ਹੇ ਨੇ, ਜੋ ਵੀ ਛੋਟੇ ਤੋਂ ਛੋਟਾ ਜੋ ਕਿਰਤੀ ਕਿਸਾਨ ਸੀਗਾ ਸਾਰੇ ਇਕੱਠੇ ਹੋ ਕੇ ਇਸ ਧੱਕੇ ਦੇ ਖਿਲਾਫ ਡਟ ਗਏ ਨੇ। ਹੋ ਸਕਦਾ ਕਿ ਇਹ ਧੱਕਾ ਜਿਹੜਾ ਉਹ ਸੈਂਟਰ ਸਰਕਾਰ ਨੂੰ ਝੁਕਣਾ ਪਵੇ, ਮੰਨਣਾ ਪਵੇ ਕਿ ਇਹ ਜੋ ਤਿੰਨ ਜਿਹੜੇ ਜੋ ਮੁੱਦੇ ਲੈ ਕੇ ਆਈ ਆ ਸੈਂਟਰ ਸਰਕਾਰ, ਉਹਨਾਂ ਨੂੰ ਉਹਨਾਂ ਨੂੰ ਵਾਪਸ ਲਊਗੀ। ਸਰਦਾਰ
अमृतपाल सिंह जी, तुसीं की समझदे जे कि जो किसान मुद्दा एडा वड्डा चलिया आ, है तो भावें सारे हिंदुस्तान का आ, पर जिस तरह पंजाब ने लीड की आ, वैसे दाद देनी चाहिए आ पंजाब के लोगों को कि किस तरह उन्होंने इस मुद्दे नू, इस धक्के उन्होंने दिल्ली तक लैके गए ने, तुसीं की समझदे इहदे बारे? वाहिगुरू खालसा वाहिगुरू फतेह जी। ये जिहड़ा इतिहास दस जी पंजाब नू पता कि ज जिहड़ा बाबा बंदा बहादुर सिंह ने सानू हक दिता सी, अज ये गौरमेंट पंजाब नू शक आ के पुट्ठा गेट दे के वापस जाना चाहती है, जिहड़ा कि सरे बनना चाहती है। बाकी सोधक दमनजीत सिंह ने कहा हैगा कि इतिहास पढ़न लई जिंदा तो सीखना चाहिए। जदों भजन लाल की गौरमेंट सी हरियाणे विच, ते उन्हां ने सिखां नू प्रोटेस्ट करन तों रोकिया, रोक के जो अज कर रहे आ उत्थे उन्हां नू सिखां नू सड़कां ते वहा के जलील करन दी कोशिश कीती, ते उहदा हल उहदा रिजल्ट की निकलिया। अज इह जिहड़े जिथे तक हैगा अपने हरियाणे दे चीफ मिनिस्टर आ फर्ज कि वह जाते हैं तो स्टेट के जाते हैं, और उन्होंने प्रूव करता कि दो तीन महीने तो लगातार बिना किसी वायलेंस तो वो बड़े शांतिपूर्वक चला रहे हैं आपका संघर्ष, डेमो चला रहे हैं, तो उसे जाके डेमो करना वा तो उन्होंने हक बनता। तो जे वो कोई ऐसे गलत एक्शन लेंदे आ तो हम क्लीयर आ कि यह सबूत है ना कि वह प्रूफ है कि असं बिल्कुल वायलेंस नहीं चाहते, लेकिन जो करूगा तो यदि हरियाणा गौरमेंट जिम्मेवार होगी। जितों तक पंजाब के ज मतलब ये सारे हिंदुस्तान के जिम्मेदार संघर्ष जदोजहद है, उस पंजाब ने हमेशा ही लीड की है, चाहे कदे भी आ लीड की, और इस बार वो जिहड़े लीडर ने किसानां दे वो बधाई दे पात्र ने कि किसी तरह की वायलेंस नहीं होती, और हर एक धर्म नू हर एक वर्ग नू व्यापारियों नू मजदूरों नू किसानां नू और पढ़े लिखे वर्ग नू नाल लैके चले ने कि देखो ये अपना होंद दा पंजाब दी होंद नू खतरा वा। जिवें कि सरदार जी ने कहा कि 75% 80% वो डिपेंड खेतीबाड़ी से करते हैं, लिंक आ खेतीबाड़ी जे जिन्हें लिविंग हैगी, तो जे उन्होंने खत्म करने की कोशिश सेंटर गवर्नमेंट करती है तो वह नतीजे चंगे नहीं निकलेंगे। उन्होंने मान लेना चाहिए कि डेमोक्रेट कर रहे हैं, डेमोक्रेट हक है उन्हों का, तो बाकी सियाणा गवर्नमेंट भी चाहिए कि वह इस गल के ना जा, जे उन्होंने कोई गलत स्टैप लिया तो वो नतीजे बड़े ही गलत निकलेंगे जी। सो ये सानू सरदार अमृतपाल सिंह जिन्होंने विस्तार के नाल दस्सिया कि किस तरह सेंटर गवर्नमेंट जिहड़ी आ उह हमेशा ही किसानां दे नाल पंजाब दे नाल ये धक्का करदी आ रही आ, और यही एक ये कोई अज कोई पहली बार दे के ये मोर्चा नहीं लगा, क्योंकि पंजाब दा किसान पंजाबी लोग जां सिख कौम जां जो भी खेती दे नाल जुड़े हुए ने उह जदों सब तो पहला उन्होंने मंग की सीगी 1978 दे विच मोर्चा भी इसके उत्ते लगा कि असी जिहड़ी जिहड़ी जिहड़ा प्रोडक्ट अहीं ग्रो करदे आ, जो असी पैदावार जो साडी आ, सानू इहदा हक मिलना चाहीदा आ कि असी इस प्रोडक्ट नूं जिथे मर्जी हिंदुस्तान दे विच वेचीए, चाहे सानू बाहरले एक्सपोर्ट भी करनी पवे उह ते सानू इजाज़त दित्ती जावे, पर उदों सिर्फ पंजाब नूं इस करके गोलियां दे नाल जिहड़े विचारे मंग करदे सीगे उहनां नूं गोलियां मार मार के जां उहनां दे तशद्दुद कर करके उहनां नूं चुप कराया गया। पर अज सेंटर दिल्ली की सरकार में कितों चेता आ गया कि तुम जो जो जिहड़ा प्रोडक्ट पैदा करते जे उन्हों तो हिंदुस्तान के किसी भी खिते दे विच जाके वेच सकते जे, जदों ते पंजाब मंग करता सीगा उदों ते उन्होंने दिता नहीं, पर अज अचानक किस तरह ये यू टर्न मार के इस सरकार ख्याल आया कि पंजाब दे जां होर जिहड़ा हरियाणा है उन्होंने ये अधिकार दिते जाणगे जो भी जो प्रोडक्ट पैदा करते हैं वो दूजिया स्टेटा के वेच सकते हैं। पर नाल ही ये गल कि जो मंडीकरण तुम खत्म कर दिता तो जाके बेचेंगे कितने जाके किसान, और दूसरा यह है कि किसान अज किसान की हालत 78 वाली नहीं है, कहने किसान बेचारे खुदकुशियां कर रहे हैं, और खुदकुशियां करन दा कारण ही यही है कि हिंदुस्तान की भारत की सरकार ने उन्होंने उन्होंने प्रोडक्ट का सही मुल नहीं दिता, उन्होंने कसियारे बना के रख दिता। अज जिन्नियां सुइसाइड होईयां ने पंजाब दे विच सब तो पहला हुंदियां सीगियां, भावें कि अज दूसरियां स्टेटां दे विच भी सुइसाइड ज़्यादा हो रही ने पंजाब नालों, पर मैं यही कहना कि पंजाब का किसान ही नहीं हिंदुस्तान के सारे किसान जाग चुके ने, वो अपने प्रोडक्ट की आप मंग करते हैं कि जड़ा जिहड़ी चीज़ असी पैदा करते हैं सानू उहदा खुद अधिकार होना चाहिए कि असी इहदी उहदी कीमत भी आप ही लाई जाए। जिन्हें भी बाकी इंडस्ट्रियलिस्ट ने जो भी वो चीज़ बनाते हैं जो करते हैं
उन्होंने की प्राइस आप तय करते हैं, कद दिल्ली की सरकार ने जाके पखियां की जां मशीनां की जां होर किसी चीज़ की जाके प्राइस फिक्स की आ पंजाब जिहड़े किसान ने सिर्फ किसानों का प्रोडक्ट क्यों इधर लिया गया सिर्फ तो सिर्फ पहला तो यही सीगा कि खेती दे विच सिर्फ जे मोहरी सीगा ते पंजाब सीगा ते दिल्ली दी सरकार ने पंजाब दे नाल हर खेतर दे विच वितकरा करना ही करना भावें उन्हां दी मंगा किन्नियां भी जायज़ होण उन्हां नूं उन्हां दे नाल वितकरे वाला सलूक किया गया। हालांकि इन्हां कंट्रियां दे विच असीं देखते हैं किन्नी किन्नी सबसिडी दित्ती जांदी आ पर पंजाब नूं सबसिडी ते की देनी सी गोलियां ते बंदूकां दे नाल भुन भुन के उन्हां नूं उन्हां विचारियां नूं उन्हां तों उन्हां दे हक जिहड़े ने ओह खोए जांदे ने। ਦਵਿੰਦਰਜੀਤ ਸਿੰਘ ਮੈਂ ਫਿਰ ਤੁਹਾਡੇ ਕੋਲ ਆਵਾਂਗਾ ਕਿ ਤੁਸੀਂ ਕਿਸ ਤਰ੍ਹਾਂ ਇਹ ਇਹਨਾਂ ਕੰਟਰੀਆਂ ਵਿੱਚ ਕਿੰਨੀ ਕਿੰਨੀ ਸਬਸਿਡੀ ਦੇ ਕੇ ਅਤੇ ਕਿਸਾਨਾਂ ਨੂੰ ਪਾਲਿਆ ਜਾਂਦਾ ਆ ਪਰ ਉਹਨਾਂ ਉਸ ਕੰਟਰੀ ਦੇ ਵਿੱਚ ਨਾ ਤਾਂ ਕੋਈ ਸਬਸਿਡੀ ਆ ਨਾ ਕੋਈ ਗੱਲ ਆ ਨਾ ਕੋਈ ਬਾਤ ਪ੍ਰੋਡਕਟ ਵੀ ਵਿਚਾਰੇ ਬਾਹਰ ਜਾ ਕੇ ਨਹੀਂ ਵੇਚ ਸਕਦੇ ਤੁਸੀਂ ਇਹਨੂੰ ਇਸ ਮੁੱਦੇ ਨੂੰ ਕਿਸ ਤਰ੍ਹਾਂ ਲੈਂਦੇ ਜੇ ਭਾਈ ਜਦੋਂ ਤੁਸੀਂ ਕਹਿ ਲਓ ਇਸ ਮੌਕ ਦੀ ਗੱਲ ਕਰਦੇ ਨਹੀਂ ਤਾਂ ਆਪਾਂ ਕੋਈ ਯੂਰੋਪੀਅਨ ਮੁਲਕ ਵੀ ਕਰ ਲਈ ਹਾਂਜੀ ਐਕਚੁਲੀ ਉਹਨਾਂ ਦੀ ਮੁਲਕ ਦੀ ਫਾਰਮਿੰਗ 'ਤੇ ਡਿਪੈਂਡੈਂਸੀ ਬਹੁਤ ਘੱਟ ਆ ਹਾਂਜੀ ਹਾਂਜੀ ਉਹਨਾਂ ਦੀਆਂ ਹੋਰ ਇੰਡਸਟਰੀਆਂ ਹੋਰ ਬਹੁਤ ਚੀਜ਼ਾਂ ਆ ਪਰ ਜਦੋਂ ਆਪਾਂ ਪੰਜਾਬ ਦੀ ਗੱਲ ਕਰਦੇ ਤਾਂ ਜਦੋਂ ਆਪਾਂ ਕਹਿੰਦੇ ਵੀ ਪੰਜਾਬ ਵਿੱਚ ਕਿਉਂ ਹਰਿਆਣੇ ਵਿੱਚ ਵੀ ਹੈਗੇ ਹੋਰ ਸਟੇਟਾਂ 'ਚ ਵੀ ਹੈਗਾ ਜੀ ਇੱਕ ਤਾਂ ਆਪਣੀ ਹਿਸਟਰੀ ਆ ਆਪਣੇ ਖੂਨ ਵਿੱਚ ਆ ਪੰਜਾਬੀਆਂ 'ਤੇ ਅਸੀਂ ਹਮੇਸ਼ਾ ਸਟੈਂਡ ਲੈਣਾ ਜੀ ਦੂਸਰਾ ਆ ਵੀ ਜਦੋਂ ਇੰਨੀ ਕਿਉਂਕਿ ਦੇਖੋ ਪੰਜਾਬ ਨਾ ਇੰਡਸਟਰੀ ਵੀ ਉੱਥੇ ਸੈਂਟਰ ਸਰਕਾਰ ਨੇ ਇਸਟੈਬਲਿਸ਼ ਹੋਣ ਨਹੀਂ ਦਿੱਤੀ ਨਹੀਂ ਹੋਣ ਦਿੱਤੀ ਜਿਹੜੀ ਸੀਗੀ ਉਹ ਵੀ ਉੱਥੋਂ ਬਾਹਰ ਕੱਢ ਦਿੱਤੀ ਤਾਂ ਇਹ ਸਿਚੁਏਸ਼ਨ ਉਹਨਾਂ ਨੇ ਕ੍ਰੀਏਟ ਕੀਤੀ ਵੀ ਪੰਜਾਬ ਇੰਨਾ ਡਿਪੈਂਡੈਂਟ ਹੈਗਾ ਫਾਰਮਿੰਗ 'ਤੇ ਜੀ ਅਤੇ ਜਦੋਂ ਆਪਾਂ ਹੋਰ ਮੁਲਕ ਦੇਖਦੇ ਹਾਂ ਉਹ ਸਿਚੁਏਸ਼ਨ ਹੈਗਾ ਪਰ ਜੇ ਇੱਕ ਪਾਸੇ ਇਹ ਪੰਜਾਬ ਸਟੇਟ ਨੂੰ ਕਹਿੰਦੇ ਇਹ ਹੈਗਾ ਬ੍ਰੈਡ ਬਾਸਕਿਟ ਇੰਡੀਆ ਦਾ ਜੀ ਵੀ ਜੇ ਪੰਜਾਬ ਦੇ ਲੋਕ ਖੇਤੀ ਨਹੀਂ ਕਰਦੇ ਤਾਂ ਬੰਦੇ ਭੁੱਖੇ ਮਰਨ ਇੰਡੀਆ ਜੀ ਹੁਣ ਜੇ ਇਹ ਗੱਲ ਹੈਗੀ ਆ ਜੀ ਇੱਕ ਬਹੁਤ ਵੱਡੀ ਤਾਕਤ ਕਿਸਾਨਾਂ ਦੇ ਹੱਥ 'ਚ ਆ ਜਿਹੜੀ ਗੱਲ ਚੱਲ ਰਹੀ ਆ ਜੀ ਵੀ ਦੇਖੋ ਇਹ ਇਹ ਕਹਿਣਾ ਬਹੁਤ ਸੌਖਾ ਵੀ ਓਨਾ ਕੀ ਬੀਜਿਆ ਜਿੰਨਾ ਤੁਹਾਡਾ ਗੁਜ਼ਾਰਾ ਹੁੰਦਾ ਜੀ ਤੁਸੀਂ ਜੇ ਇਹ ਜਿਹੜੇ ਤੁਹਾਡੇ ਹੱਥ ਉਹ ਪਾਵਰ ਆ ਜੀ ਵੀ ਤੁਸੀਂ ਜੇ ਓਨਾ ਕੀ ਕਰੋਗੇ ਜੀ ਤਾਂ ਫਿਰ ਪੰਜਾਬ ਦੇ ਬਾਹਰ ਜਿਹੜੀਆਂ ਸਟੇਟਾਂ ਆ ਜਿਹਨਾਂ ਨੂੰ ਲੋੜ ਆ ਜੀ ਉਹਨਾਂ ਨੂੰ ਕਿੱਥੋਂ ਮਿਲੂਗਾ ਜੀ ਇੱਕ ਕਿਸਾਨਾਂ ਨੇ ਸਿੱਖਾਂ ਨੇ ਇਹ ਵੀ ਨਹੀਂ ਕਰਨਾ ਜੀ ਉਹ ਕੁਦਰਤੀ ਨਹੀਂ ਕਰਨਾ ਭਾਈ ਕਿਉਂਕਿ ਜਿਹੜਾ ਆਪਣਾ ਸਿੱਖੀ ਆ ਜੀ ਜਿਹੜੀ ਗੁਰੂ ਸਾਹਿਬ ਨੇ ਆਪਾਂ ਨੂੰ ਇਸ ਪਾਸੇ ਲਾਇਆ ਸੀ ਆਪਾਂ ਕਿਸੇ ਨੂੰ ਦੇਖ ਨਹੀਂ ਸਕਦੇ ਜੀ ਕੋਈ ਭੁੱਖਾ ਮਰੇ ਜੀ ਦੇਖੋ ਇਹ ਇਹ ਹਮੇਸ਼ਾ ਇਹ ਵੀ ਆਪਣੀ ਚੀਜ਼ ਹੈਗੀ ਆ ਜੀ ਵੀ ਕਹਿਣਾ ਵੀ ਇੱਦਾਂ ਕਰਨਾ ਚਾਹੀਦਾ ਪਰ ਕਰਨਾ ਬਹੁਤ ਔਖਾ ਆ ਬਿਕੋਜ਼ ਆਪਣੀ ਜਿਹੜੀ ਸਿੱਖੀ ਸਪਿਰਿਟ ਆ ਜੀ ਉਹ ਕਹਿੰਦੀ ਨਹੀਂ ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ ਜੀ ਪਰ ਦੇਖੋ ਜਿਹੜੀਆਂ ਮੂਵਮੈਂਟਾਂ ਹੁੰਦੀਆਂ ਜੀ ਅੱਜ ਪੰਜਾਬ ਆ ਕਿਸਾਨ ਆ ਹਰਿਆਣੇ 'ਚ ਆ ਦੂਸਰੀਆਂ ਸਟੇਟਾਂ 'ਚ ਵੀ ਆ ਹਾਂਜੀ ਜਦੋਂ ਸੈਂਟਰ ਸਰਕਾਰ ਕੋਈ ਸਟੇਟ ਨਾ ਕੋਈ ਇੱਕ ਟਾਈਪ ਲੋਕਾਂ ਨਾਲ ਜਿੱਦਾਂ ਹੁਣ ਕਿਸਾਨਾਂ ਨਾਲ ਕਰਦੀ ਫਰਕ ਉਹ ਕੁਦਰਤੀ ਹੁੰਦਾ ਵੀ ਹੋਰ ਲੋਕ ਵੀ ਹੁੰਦੇ ਉਸ ਮੁਲਕ ਵਿੱਚ ਜੀ ਜਿਨ੍ਹਾਂ ਨਾਲ ਉਹਨਾਂ ਨਾਲ ਵੀ ਕੋਈ ਨਾ ਕੋਈ ਇੱਦਾਂ ਦਾ ਵਿਤਕਰਾ ਹੁੰਦਾ ਜੀ ਵੀ ਉਹ ਇਕੱਠੇ ਹੋ ਜਾਂਦੇ ਸੈਂਟਰ ਦੇ ਖਿਲਾਫ਼ ਅਤੇ ਇਹੀ ਗੱਲ ਇੱਥੇ ਦੀ ਸਰਕਾਰ ਨੂੰ ਸਮਝਾਈ ਇਹ ਨਾ ਸਮਝੋ ਵੀ ਇਹ ਮਸਲਾ ਇੰਡੀਆ ਦਾ ਜੀ ਇਹ ਨਾ ਸਮਝੋ ਇਹ ਮਸਲਾ ਪੰਜਾਬੀਆਂ ਦਾ ਜੀ ਇਹ ਐਕਚੁਲੀ ਮਸਲਾ ਤੁਹਾਡਾ ਆ ਜੀ ਬਿਕੋਜ਼ ਸਾਰੇ ਚਾਹੁੰਦੇ ਵੀ ਪੀਸਫੁਲੀ ਅਸੀਂ ਰਹੀਏ ਜਿੱਥੇ ਰਹਿਣਾ ਜੀ ਅਤੇ ਜਿਹੜੀ ਗੱਲ ਤੁਸੀਂ ਭਾਈ ਕੀਤੀ ਸੀ ਸੁਇਸਾਈਡ ਦੀ ਜੀ ਦੇਖੋ ਆਪਣੇ ਧਰਮ ਵਿੱਚ ਆਪਾਂ ਬਿਲਕੁਲ ਇਸ ਚੀਜ਼ ਨੂੰ ਕੰਡੈਮ ਕਰਦੇ ਹਾਂ ਪਰ ਫਿਰ ਵੀ ਹੋਈਆਂ ਨੇ ਮਜਬੂਰੀਆਂ ਨੇ ਉਹਨਾਂ ਦੇ ਉਹਨਾਂ ਵਿਚਾਰੇ ਬਹੁਤ ਹੋਈਆਂ ਭਾਈ ਜਿਹੜੇ ਨਹੀਂ ਕਰਨੀਆਂ ਚਾਹੀਦੀਆਂ ਸੁਇਸਾਈਡ ਜਿਹੜੇ ਪਰ ਸਟੈਟਿਸਟਿਕਸ ਆਏ ਆ ਵੀ ਜਦੋਂ ਇਹਨਾਂ ਨੇ 3 ਆਰਡੀਨੈਂਸ ਰੱਖੇ ਉਹ ਬਹੁਤ ਵੱਧ ਗਈਆਂ ਸੁਇਸਾਈਡਾਂ ਹਾਂਜੀ ਜਿੱਥੇ ਕਹਿ ਲਓ ਹੈੱਡ ਫੈਮਿਲੀ ਦਾ ਸੀ ਹੁਣ ਸੁਇਸਾਈਡ ਹੁਣ ਬੱਚਾ ਵੀ ਉਹ ਮਾਰਿਆ ਜੀ ਇਹ ਇਹ ਦੇਖੋ ਜਦੋਂ ਇੱਦਾਂ ਦੀ ਗੱਲ ਹੋ ਜਾਂਦੀ ਆ ਫਿਰ ਉਹਦਾ ਜਿਹੜਾ ਆਪਾਂ ਪੂਰਾ ਸਰਕਲ ਚੱਲ ਜਾਓ ਜੀ ਉਹ ਲੋਕਾਂ ਦੇ ਦਿਮਾਗ 'ਚ ਇਹ ਵੀ ਆਉਣਾ ਜੇ ਮੰਨਣਾ ਹੀ ਆ ਜੀ ਫਿਰ ਮਰੋ ਹੱਕ ਲਓ ਜੀ ਦੇਖੋ ਇਹ ਕੁਦਰਤੀ ਹੁੰਦਾ ਜੀ ਬੰਦਾ ਕਹਿੰਦਾ ਜੇ ਤਾਂ ਮੈਂ ਜਾਨ ਆਪਣੀ ਲੈ ਹੀ ਲੈਣੀ ਜੀ ਫਿਰ ਮੈਂ ਜਾਨ ਦੇ ਦਿੰਦਾ ਜੀ ਦੇਖੋ ਇਹ ਇਹ ਆਪਾਂ ਇਹ ਇਨਕਰੇਜ ਨਹੀਂ ਕਰ ਰਹੇ ਜੀ ਪਰ ਮਾਹੌਲ ਜਿਹੜਾ ਸੈਂਟਰ ਸਰਕਾਰ ਕਰ ਰਹੀ ਕ੍ਰੀਏਟ ਕੀਤਾ ਇਹ ਇਹ ਸਿਚੁਏਸ਼ਨ ਹੋ ਜਾਣੀ ਆ ਜੀ ਸੋ ਸਾਧ ਸੰਗਤ ਜੀ ਜਿਸ ਤਰ੍ਹਾਂ ਤੁਸੀਂ ਦਵਿੰਦਰਜੀਤ ਸਿੰਘ ਦੇ ਵਿਚਾਰ ਸੁਣੇ ਕਿ ਜਦੋਂ ਤੇ ਪੰਜਾਬ ਦੇ ਕਿਸਾਨਾਂ ਨੂੰ ਯੂਜ਼ ਕਰਨਾ ਸੀਗਾ ਇਹ ਗੱਲ ਇੰਦਰਾ ਦੇ ਜਦੋਂ ਇੰਦਰਾ ਵਿਦੇਸ਼ ਮੰਤਰੀ ਬਣੀ ਅਤੇ ਅਮੈਰੀਕਾ ਦੇ ਅੱਗੇ ਜਾ ਕੇ ਝੋਲੀ ਅੱਡੀ ਕਿ ਸਾਨੂੰ
ਸਾਨੂੰ ਅਨਾਜ ਦਿਓ। ਉਹਨਾਂ ਨੇ ਅਨਾਜ ਦੇਣ ਤੋਂ ਇਨਕਾਰ ਕਰਤਾ। ਉਹਨਾਂ ਕਿਹਾ ਜੇ ਅਨਾਜ ਦੇਵਾਂਗੇ ਤਾਂ ਤੁਹਾਨੂੰ ਸਾਡਾ ਨਮੀਬੀਆ ਵਰਗੇ ਜਿਹੜੇ ਕੰਟਰੀ ਆ ਉਹਨਾਂ ਨਾਲ ਤੁਹਾਨੂੰ ਸਾਡੇ ਨਾਲ ਸਾਥ ਦੇਣਾ ਦੇਣਾ ਪਊਗਾ। ਜਾਂ ਜਿੱਥੇ ਜਿੱਥੇ ਉਹ ਲੜ ਰਹੇ ਸੀਗੇ ਉੱਥੇ ਉੱਥੇ ਤੁਹਾਨੂੰ ਉੱਥੇ ਉੱਥੇ ਹਿੰਦੁਸਤਾਨ ਨੂੰ ਆਪਣੇ ਬੰਦੇ ਭੇਜਣੇ ਪੈਣਗੇ। ਔਰ ਉਹ ਵੀ ਲਿਮਿਟ ਦੇ ਵਿੱਚ ਅਨਾਜ ਦੇਣ ਦੀ ਗੱਲ ਕੀਤੀ ਅਤੇ ਚੁੱਪ ਕਰਕੇ ਵਾਪਸ ਆ ਗਈ। ਅਤੇ ਫਿਰ ਜਾ ਕੇ ਇਹਨਾਂ ਨੇ ਪੰਜਾਬ ਦੇ ਵਿੱਚ ਜਾ ਕੇ ਜੈ ਜਵਾਨ ਅਤੇ ਜੈ ਕਿਸਾਨ ਦਾ ਨਾਰਾ ਲਾਇਆ ਕਿ ਤੁਸੀਂ ਸਾਨੂੰ ਹਿੰਦੁਸਤਾਨ ਨੂੰ ਬਚਾ ਸਕਦੇ ਹਾਂ, ਤੁਸੀਂ ਭੁੱਖੇ ਢਿੱਡਾਂ ਨੂੰ ਰੋਟੀ ਦੇ ਸਕਦੇ ਹਾਂ, ਜੇ ਤੁਸੀਂ ਮਿਹਨਤ ਕਰਕੇ ਇਸ ਕਰਕੇ ਇਹਨਾਂ ਨੂੰ ਅੱਜ ਰੋਟੀ ਦੇ ਸਕਦੇ ਹਾਂ, ਇਹਨਾਂ ਨੂੰ ਬਚਾ ਸਕਦੇ ਹਾਂ, ਤਾਂ ਸਾਡੀ ਤੁਹਾਡੇ ਅੱਗੇ ਬੌੜੀ ਆ। ਉਦੋਂ ਤਾਂ ਲਾਲ ਬਹਾਦਰ ਸ਼ਾਸਤਰੀ ਅਤੇ ਇੰਦਰਾ ਵਰਗੀਆਂ ਨੇ ਇਹ ਗੱਲ ਕਹੀ ਕਿ ਜੈ ਜਵਾਨ ਜੈ ਕਿਸਾਨ ਦੇ ਨਾਰੇ ਲਾਏ। ਪੰਜਾਬ ਦੇ ਵਿੱਚੋਂ ਸਿੱਖਾਂ ਨੂੰ ਉਜਾੜ ਉਜਾੜ ਕੇ, ਮੈਂ ਸਿੱਖ ਹੀ ਕਹਾਂਗਾ ਕਿਉਂਕਿ ਸਿੱਖਾਂ ਨੇ ਜਾ ਕੇ ਗੁਜਰਾਤ ਯੂਪੀ ਬਿਹਾਰ ਅਤੇ ਮੱਧ ਪ੍ਰਦੇਸ਼ ਦੇ ਜਿਹੜੇ ਜੰਗਲ ਸੀਗੇ ਉਹਨਾਂ ਨੂੰ ਆਬਾਦ ਕੀਤਾ, ਉਹਨਾਂ ਨੂੰ ਆਬਾਦ ਕਰਕੇ ਉਹਨਾਂ ਨੂੰ ਉਸ ਜ਼ਮੀਨ ਨੂੰ ਵਾਹੀਯੋਗ ਬਣਾਇਆ। ਅਤੇ ਅੱਜ 40 ਸਾਲ ਗੁਜ਼ਰਨ ਤੋਂ ਬਾਅਦ ਕਹਿੰਦੇ ਉਸ ਜ਼ਮੀਨਾਂ ਜਿਹੜੀਆਂ ਨੇ ਉਹ ਛੱਡ ਦਿਓ। 2 ਸਾਲ ਕੋਈ 4 ਸਾਲ ਜ਼ਮੀਨ ਵਾਹਰੇ ਤਾਂ ਉਹ ਨਹੀਂ ਛੱਡਦਾ। ਫਿਰ ਤੁਸੀਂ ਉਹਨਾਂ ਨੂੰ ਸਪੈਸ਼ਲੀ ਲੈ ਕੇ ਆਏ ਪੰਜਾਬ ਦੇ ਵਿੱਚੋਂ ਉਠਾ ਕੇ, ਕਿਹਾ ਉਹ ਤੁਹਾਨੂੰ ਜ਼ਮੀਨਾਂ ਦਿੰਦੇ, ਉਹਨਾਂ ਨੂੰ ਆਬਾਦ ਕਰੋ ਅਤੇ ਉੱਥੇ ਸਾਨੂੰ ਅਨਾਜ ਪੈਦਾ ਕਰਕੇ ਦਿਓ। ਉਹਨਾਂ ਨੇ ਅਨਾਜ ਪੈਦਾ ਕੀਤਾ 'ਚ ਕੋਈ ਸ਼ੱਕ ਨਹੀਂ। ਔਰ ਉੱਥੋਂ ਦੇ ਜਿਹੜੇ ਬਛਿੰਦੇ ਸੀਗੇ ਉਹ ਉਸ ਜ਼ਮੀਨ ਨੂੰ ਕਦੇ ਉਹ ਆਬਾਦ ਨਹੀਂ ਸੀ ਕਰ ਸਕਦੇ। ਪੰਜਾਬ ਦੇ ਕਿਸਾਨਾਂ ਦਾ ਹੀ ਉਹਨਾਂ ਨੇ ਕਰਕੇ ਦਿਖਾਇਆ ਕਿ ਉਹਨਾਂ ਜ਼ਮੀਨਾਂ ਨੂੰ ਆਬਾਦ ਕੀਤਾ, ਹਿੰਦੁਸਤਾਨ ਦੇ ਭੁੱਖੇ ਢਿੱਡਾਂ ਨੂੰ ਰੋਟੀ ਦਿੱਤੀ। ਅੱਜ ਜਦੋਂ ਰੋਟੀ ਮਿਲ ਗਈ ਅਤੇ ਉਹਨਾਂ ਨੂੰ ਕਹਿੰਦੇ ਅੱਜ ਜ਼ਮੀਨਾਂ ਤੁਸੀਂ ਤੁਹਾਡੇ ਕੋਲ ਇਹ ਖੋਹ ਲੈਣੀਆਂ ਨੇ। ਕਿੱਡਾ ਵੱਡਾ ਜ਼ੁਲਮ ਆ ਇਸ ਉਸ ਕੰਟਰੀ ਦੇ ਵਿੱਚ। ਸਰ ਅੰਮ੍ਰਿਤਪਾਲ ਸਿੰਘ, ਤੁਸੀਂ ਇਸ ਮੁੱਦੇ ਦੇ ਉੱਤੇ ਕਿਸ ਤਰ੍ਹਾਂ ਇਹਨਾਂ ਲੈਂਦੇ ਜੇ? ਜੀ, ਕਹਿੰਦੇ ਨੇ ਕਿ ਸਿਆਣੇ ਦੁਸ਼ਮਣ ਚੰਗਾ, ਕਿਰਤ ਕਾਣ ਮਿੱਤਰ ਨਾਲੋਂ ਸਿਆਣਾ ਦੁਸ਼ਮਣ ਚੰਗਾ। ਉਹ ਸਾਡੇ ਕਿਰਤ ਕਾਣ ਮਿੱਤਰ, ਉਹਨਾਂ ਨੇ ਪ੍ਰੂਵ ਕਰਤਾ ਜਦੋਂ ਲੋੜ ਸੀ ਉਹਨੂੰ ਵਰਤ ਲਿਆ। ਅੱਜ ਉਹ ਸੁਇਸਾਈਡ ਸਿੱਖ ਆਪਣੇ ਜਿਹੜੇ ਜੀਵਨ ਦਾ ਕਰ ਰਹੇ ਆ, ਉਹਦਾ ਕਾਰਨ ਉਹਨਾਂ ਨੇ ਸਿਚੁਏਸ਼ਨ ਕ੍ਰੀਏਟ ਕਰਤੀ ਆ। ਜੇ ਤਾਂ ਪਹਿਲਾਂ ਕਰਜ਼ੇ ਮਾਫੀ ਦਾ ਲਾ ਕੇ ਲਾਰਾ ਝੂਠਾ, ਉਹਨਾਂ ਦੇ ਵੋਟਾਂ ਲੈ ਲਈਆਂ, ਮੁੜ ਕੇ ਉਹਨੂੰ ਅਸੀਂ 5 ਏਕੜ ਦੇਵਾਂਗੇ, 2.5 ਏਕੜ ਦੇਵਾਂਗੇ, ਉਹ ਵੀ ਕੁਛ ਨਹੀਂ ਕੀਤਾ। ਜਿੱਥੇ ਤੱਕ ਸਭ ਤੋਂ ਜ਼ਿਆਦਾ ਤਾਲਕ ਹੈਗਾ, 2019 ਦੇ ਵਿੱਚ US ਨੇ $22 ਬਿਲੀਅਨ ਕਿਸਾਨਾਂ ਨੂੰ ਸਬਸਿਡੀ ਦਿੱਤੀ ਹੈ। ਅੱਜ ਦੀ ਡੇਟ 'ਚ ਵੀ ਦੇ ਰਹੇ ਨੇ, ਅੱਜ ਦੇ ਰਹੇ ਨੇ, ਹਾਂਜੀ, ਇੰਗਲੈਂਡ ਬ੍ਰਿਟੇਨ ਵਾਲੇ ਵੀ ਦੇ ਰਹੇ ਨੇ, ਹਾਂਜੀ। ਜੇ ਤਾਂ ਉੱਥੋਂ ਦਾ ਸੈਂਟਰ ਦਿੱਲੀ ਦੀ ਜਿਹੜੀ ਗੌਰਮੈਂਟ ਆ, ਜੇ ਤਾਂ ਉਹ ਦਿੰਦੀ ਹੈਗੀ ਆ ਪੈਸਾ ਜਾਂ ਉਹਨਾਂ ਨੂੰ ਜਿਹੜੇ ਪਾਸੇ ਜੇ ਕਾਲ ਲੈ ਲਈਏ ਉਹ ਕਾਲ ਵੇਟ ਕਰਦੀ ਆ। ਵਾਹਿਗੁਰੂ ਜੀ, ਕੌਣ ਸਾਹਿਬ ਦੇ ਕਿੱਥੋਂ ਬੋਲ ਰਹੇ ਜੀ? ਢਿੱਲੋਂ ਸਾਹਿਬ, ਤੁਹਾਨੂੰ ਤਿੰਨਾਂ ਵੀਰਾਂ ਨੂੰ, ਤੁਹਾਡੇ ਸਟਾਫ ਨੂੰ, ਤੁਹਾਡੇ ਦਰਸ਼ਕਾਂ ਨੂੰ ਗੁਰਦੇਵ ਸਿੰਘ ਭੋਗਲ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੋਗਲ ਜੀ, ਤੁਹਾਡਾ ਧੰਨਵਾਦ ਤੇ ਆਪਣੇ ਵਿਚਾਰ ਦਿਓ, ਸੰਗਤ ਸੁਣਨਾ ਚਾਹੁੰਦੀ ਆ। ਜੀ ਢਿੱਲੋਂ ਸਾਹਿਬ, ਵਿਚਾਰ ਤਾਂ ਤੁਹਾਡੇ ਸੁਣ ਰਹੇ ਹਾਂ, ਆਪਾਂ ਸਾਰਿਆਂ ਨੂੰ ਵਿਚਾਰਾਂ ਦਾ ਪਤਾ ਆ। ਠੀਕ ਹੈ ਜੀ, ਮੈਂ ਬਹੁਤਾ ਸਮਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਇਸ ਵਿਸ਼ੇ ਤੇ ਕਹਿਣ ਨੂੰ ਬਹੁਤ ਕੁਛ ਵਾ, ਤੁਹਾਨੂੰ ਤਿੰਨਾਂ ਵੀਰਾਂ ਨੂੰ ਪਤਾ ਆ ਜੀ, ਪਰ ਮੈਂ 2-4 ਲਾਈਨਾਂ ਬੋਲਣੀਆਂ ਚਾਹੁੰਦਾ ਜਿਹਦੇ ਵਿੱਚ ਕਿਸਾਨਾਂ ਦਾ ਦਰਦ ਵਾ, ਦੁੱਖ ਵਾ, ਪੀੜਾ ਆ। ਕਿਸਾਨ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦੀ ਆਵਾਜ਼ ਮੈਂ ਪੇਸ਼ ਕਰਨ ਲੱਗਾ 2-3 ਮਿੰਟ ਦੇ ਵਿੱਚ। ਜੀ ਢਿੱਲੋਂ ਸਾਹਿਬ ਲਿਖਿਆ ਬਈ, ਲੱਖਾਂ ਆਏ ਅੜੇ ਤੇ ਰਹੇ ਝੜਦੇ, ਜੀ ਲੱਖਾਂ ਆਏ ਅੜੇ ਤੇ ਰਹੇ ਚੜਦੇ, ਸਾਡੀ ਅਲਖ ਮਕਾਉਣ ਦਾ ਹੱਥ ਨਾ ਕਰ, ਪੰਜਾਬ ਜਿਉਂਦਾ ਏ ਗੁਰਾਂ ਦੇ ਨਾਂ ਉੱਤੇ, ਇਹਦੇ ਨਾਲ ਟਕਰਾਉਣ ਦਾ ਹੱਥ ਨਾ ਕਰ। ਜੀ ਕਿਸਾਨ ਜਥੇਬੰਦੀਆਂ ਹੱਠੀ ਹਾਕਮ ਨੂੰ ਇਸ ਤਰ੍ਹਾਂ ਕਹਿੰਦੀਆਂ ਨੇ, ਜੀ ਲੱਖਾਂ ਆਏ ਅੜੇ ਤੇ ਰਹੇ ਚੜਦੇ, ਸਾਡੀ ਅਲਖ ਮਕਾਉਣ ਦਾ ਹੱਥ ਨਾ ਕਰ, ਹੋਏ ਪੰਜਾਬ ਜਿਉਂਦਾ ਏ ਗੁਰਾਂ ਦੇ ਨਾਂ ਉੱਤੇ, ਇਹਦੇ ਨਾਲ ਟਕਰਾਉਣ ਦਾ ਹੱਥ ਨਾ ਕਰ, ਹੋਏ ਸਤਿਗੁਰ ਨਾਨਕ ਦੇ ਅਸੀਂ ਸਿੱਖ ਸੇਵਕ, ਸਤਿਗੁਰ ਨਾਨਕ ਦੇ ਅਸੀਂ ਸਿੱਖ ਸੇਵਕ, ਸਾਨੂੰ ਅੱਤਵਾਦੀ ਦਰਸਾਉਣ ਦਾ ਹੱਥ ਨਾ ਕਰ, ਹੋਏ ਕਲਗੀਧਰ ਦੇ ਕਾਲਜ ਪੜ੍ਹੇ ਆਪਾਂ, ਸਾਨੂੰ ਕਾਇਰ ਵਿਖਾਉਣ ਦਾ ਹੱਥ ਨਾ ਕਰ, ਹੋਏ ਸਾਨੂੰ ਕਾਇਰ ਵਿਖਾਉਣ ਦਾ ਹੱਥ ਨਾ ਕਰ। ਜੀ ਜੀ ਵਾਹ ਜੀ ਵਾਹ, ਅਸੀਂ ਭੁੱਖਿਆਂ ਨੂੰ ਭੋਜਨ ਛਕਾਉਣ ਵਾਲੇ, ਵਾਹ ਜੀ ਵਾਹ, ਅਸੀਂ ਭੁੱਖਿਆਂ ਨੂੰ ਭੋਜਨ ਛਕਾਉਣ ਵਾਲੇ, ਸਾਨੂੰ ਕੰਗਲੇ ਠਹਿਰਾਉਣ ਦਾ ਹੱਥ ਨਾ ਕਰ, ਲਾ ਕੇ ਤੋੜ ਨਿਭਾਉਣ ਦੀ ਰਹੀ ਆਦਤ, ਲਾਰੇ ਲੱਪਿਆਂ ਨਾਲ ਰਝਾਉਣ ਦਾ ਹੱਥ ਨਾ ਕਰ। ਜੀ ਜੀ ਵਾਹ ਜੀ, ਡਰਨ ਡਰਾਉਣ ਵਿੱਚ ਨਹੀਂ ਵਿਸ਼ਵਾਸ ਰੱਖਦੇ, ਡਰਨ ਡਰਾਉਣ ਵਿੱਚ ਨਹੀਂ ਵਿਸ਼ਵਾਸ ਰੱਖਦੇ, ਭਾਜੀਆਂ ਨਵੀਆਂ ਪਾਉਣ ਦਾ ਹੱਥ ਨਾ ਕਰ, ਓਏ ਸਮਾਂ ਆਉਣ ਤੇ ਸੀਰਮੇ ਪੀ ਜਾਏ, ਪਾਲਤੂਆਂ ਵਾਂਗ ਪਤਿਆਉਣ ਦਾ ਹੱਥ ਨਾ ਕਰ, ਭਲਿਆ ਪਾਲਤੂਆਂ ਵਾਂਗ ਪਤਿਆਉਣ ਦਾ ਹੱਥ ਨਾ ਕਰ। ਵਾਹ ਜੀ ਵਾਹ ਵਾਹ, ਬਈ ਸੰਤ ਸਿਪਾਹੀਆਂ ਦੀ ਇਹ ਕੁੱਲ ਆ ਸਾਡੀ, ਜੀ
ਸੰਤ ਸਿਪਾਹੀਆਂ ਦੀ ਏ ਕੋਲਾ ਸਾਡੀ ਨੱਥੂ ਖੈਰਿਆਂ ਨਾਲ ਰਲਾਉਂਦਾ ਹੱਠ ਨਾ ਕਰ ਓਏ ਪੜਦਾ ਜੇਡੇ ਨੇ ਜੇਰੇ ਖਾਲਸੇ ਦੇ ਸਾਡਾ ਸਬਰ ਅਜਮਾਉਣ ਦਾ ਹੱਠ ਨਾ ਕਰ ਵਾਹ ਜੀ ਵਾਹ ਵਾਹ ਜੀ ਵਾਹ ਬਈ ਅਣਖ ਆਉਣ ਨਾਲ ਜਿਉਣਾ ਸੁਭਾਅ ਸਾਡਾ ਅਣਖ ਆਉਣ ਨਾਲ ਜਿਉਣਾ ਸੁਭਾਅ ਸਾਡਾ ਪਾਠ ਪੁੱਠੇ ਪੜਾਉਣ ਦਾ ਹੱਠ ਨਾ ਕਰ ਓਏ ਸਰਬੰਸ ਵਾਰ ਗੁਰਾਂ ਗੁਲਾਮੀ ਦੀ ਜੜ ਪੁੱਟੀ ਸਿਹਰਾ ਆਪਣੇ ਸਿਰ ਸਜਾਉਣ ਦਾ ਹੱਠ ਨਾ ਕਰ ਭਲਿਆ ਸਰਬੰਸ ਵਾਰ ਗੁਰਾਂ ਗੁਲਾਮੀ ਦੀ ਜੜ ਪੁੱਟੀ ਸਿਹਰਾ ਆਪਣੇ ਸਿਰ ਸਜਾਉਣ ਦਾ ਹੱਠ ਨਾ ਕਰ ਓਏ ਸਿਹਰਾ ਆਪਣੇ ਸਿਰ ਸਜਾਉਣ ਦਾ ਅਸੀਂ ਸ਼ਸਤਰਾਂ ਨੂੰ ਆਪਣਾ ਪੀਰ ਮੰਨਦੇ ਗਿੱਦੜ ਭਵਕੀਆਂ ਨਾਲ ਭਜਾਉਣ ਦਾ ਹੱਥ ਨਾ ਕਰ ਓਏ ਸਾਡਾ ਨਾ ਸੁਣ ਮੌਤ ਨੂੰ ਛਿੜੇ ਕਾਂਬਾ ਦੁਆਰੇ ਗੁਰਾਂ ਦੇ ਢਾਉਣ ਦਾ ਹੱਥ ਨਾ ਕਰ ਬਈ ਸੱਚ ਹੋਏ ਨਾ ਪ੍ਰਗਟ ਬਲੀਦਾਨ ਵਜੋਂ ਜੀ ਸੱਚ ਹੋਏ ਨਾ ਪ੍ਰਗਟ ਬਲੀਦਾਨ ਵਜੋਂ ਖੂਨੀ ਸਾਕੇ ਭਲਾਉਣ ਦਾ ਹੱਠ ਨਾ ਕਰ ਓਏ ਇਤਿਹਾਸ ਕਦੇ ਨਾ ਭੋਗਲ ਮੁਆਫ ਕਰਦਾ ਹੈ ਉਹਨੂੰ ਧੁੰਦਲਾਉਣ ਦਾ ਕੋਝਾ ਹੱਠ ਨਾ ਕਰ ਓਏ ਇਤਿਹਾਸ ਕਦੇ ਨਾ ਭੋਗਲ ਮੁਆਫ ਕਰਦਾ ਹੈ ਉਹਨੂੰ ਧੁੰਦਲਾਉਣ ਦਾ ਕੋਝਾ ਹੱਠ ਨਾ ਕਰ ਉਹ ਮੈਂ ਕਹਿੰਦਾ ਜਦੋਂ ਤਾਂ ਇਹ ਜਿਵੇਂ ਤਰ੍ਹਾਂ ਕੁਛ ਦੇਣਾ ਹੁੰਦਾ ਉਹ ਅਸੀਂ ਸਬਸਿਡੀ ਦਿੰਦੇ ਹਾਂ ਇੱਕ ਦਾਨ ਵਾਂਗੂ ਦਿੰਦੇ ਹਾਂ ਤੇ ਜਿਹੜੇ ਹਜ਼ਾਰਾਂ ਕਰੋੜਾਂ ਰੁਪਇਆ ਲੈ ਕੇ ਭੱਜ ਜਾਂਦੇ ਆ ਜਾਂ ਉਹਨਾਂ ਨੂੰ ਇੰਡਸਟਰੀਜ਼ ਨੂੰ ਕਹਿੰਦੇ ਆ ਅਸੀਂ ਇਨਸੈਂਟਿਵ ਦਿੰਦੇ ਹਾਂ ਔਰ ਉਹ ਪੋਲੀਟੀਕਲ ਲੀਡਰ ਨੂੰ ਇੱਕ ਦਿਨ ਪਹਿਲਾਂ ਮਿਲ ਕੇ ਜਾਂਦੇ ਸਾਰੀ ਪਲਾਨਿੰਗ ਨਾਲ ਉਹਨੂੰ ਇਨਸੈਂਟਿਵ ਕਹਿੰਦੇ ਆ ਉਹ ਜਿਹੜਾ ਢਿੱਲ ਭਰਦਾ ਜਿਹੜਾ ਉੱਥੇ ਦਿਨ ਰਾਤ ਸੱਪਾਂ ਦੀਆਂ ਸਰੀਆਂ ਮਿਧ ਕੇ ਸਾਰੇ ਹਿੰਦੁਸਤਾਨ ਰੋਟੀ ਖਵਾਉਂਦਾ ਜਿਹਨੇ ਇਹਦੀ ਗੁਲਾਮੀ ਲਾਹੀ PL 480 ਸੰਧੀ ਜਿਹੜੀ ਸੀ ਉਹ ਤੋੜੀ ਉਹਨੂੰ ਕਹਿੰਦੇ ਆ ਕਿ ਤੈਨੂੰ ਸਬਸਿਡੀ ਦੇਣ ਲੱਗੇ ਹੱਥ ਖਿੱਚਦੇ ਆ ਉਹ ਜਿਵੇਂ ਤੁਸੀਂ ਕਿਹਾ ਸੀਗਾ ਕਿ ਅੱਜ ਜਦੋਂ ਪੰਜਾਬ ਮੰਗਦਾ ਸੀ ਸਾਨੂੰ ਜਿੱਥੇ ਮਰਜ਼ੀ ਵੇਚਣ ਦਾ ਹੱਕ ਮਿਲ ਜੇ ਉਦੋਂ ਨਹੀਂ ਤਾਂ ਕਿਉਂਕਿ ਉਦੋਂ ਸਾਨੂੰ ਫਾਇਦਾ ਹੁੰਦਾ ਸੀ ਅੱਜ ਇਹਨਾਂ ਨੇ ਉਹ ਸਿਚੁਏਸ਼ਨ ਕ੍ਰੀਏਟ ਕਰ ਲਈ ਹਾਲਾਤ ਕ੍ਰੀਏਟ ਕਰ ਲਿਆ ਜਿੱਥੇ ਸਿੱਲੋ ਬਣਾ ਲਿਆ ਡਗਰੂ ਕੋਲੇ ਵੱਡੇ ਵੱਡੇ ਜਿੱਥੇ ਸਾਰੇ ਪੰਜਾਬ ਦਾ ਅਨਾਜ ਸਟੋਰ ਕਰਕੇ ਸਸਤਾ ਲੈ ਕੇ ਤੇ ਮਹਿੰਗਾ ਵੇਚਣ ਲਈ ਕਰ ਲੈਣਗੇ ਅੱਜ ਉਹ ਸਾਡੇ ਦੇ ਉਹ ਸਾਡਾ ਮੱਲੋ ਮੱਲੀ ਠੋਕ ਰਹੇ ਉਹ ਚੀਜ਼ਾਂ ਜਿਹੜੀਆਂ ਅਸੀਂ ਮੰਗਦੇ ਸੀ ਅੱਜ ਹਾਲਾਤ ਚੇਂਜ ਕਰਕੇ ਉਹਨਾਂ ਨੂੰ ਵਰਤਦਾ ਸਾਡੇ ਉਲਟ ਵਰਤ ਰਹੇ ਆ ਦੂਜਾ ਉਹ ਕਹਿ ਰਹੇ ਕਿ ਮੰਡੀਕਰਨ ਨੂੰ ਖਤਮ ਕਰਾਂਗੇ ਤੇ ਜਾ ਕੇ ਵੇਚਣਗੇ ਕਿੱਥੇ ਕਿੱਥੇ ਜਾ ਕੇ ਕਿਸਾਨ ਜਾ ਕੇ ਉਹ ਤਾਂ ਉਹਨਾਂ ਦੀ ਜੀ ਉਹਨਾਂ ਦਾ ਪਹਿਲਾਂ ਨੀਤੀ ਇਹ ਬੜੀ ਸ਼ਾਤਰ ਨੀਤੀ ਬਣਾਈ ਉਹਨਾਂ ਨੇ ਔਰ ਉਹ ਬੜੇ ਸੋਚ ਕੇ ਚੱਲਦੇ ਕਿ ਸਾਨੂੰ ਘਸਾਰੇ ਬਣਾਉਣਾ ਔਰ ਦੂਜੀ ਗੱਲ ਇਹ ਵੀ ਹੈ ਕਿ ਇਕੱਲੇ ਘਸਾਰੇ ਨਹੀਂ ਕਿਉਂਕਿ ਜਦੋਂ ਵੀ ਹਿੰਦੁਸਤਾਨ ਦੇ ਵਿੱਚ ਕੋਈ ਵੀ ਦਿੱਲੀ ਦਾ ਹਾਕਮ ਉੱਠਿਆ ਵਾ ਜਦੋਂ ਉਹਨੇ ਕੋਈ ਗਲਤ ਸਟੈਪ ਲਿਆ ਤਾਂ ਹਮੇਸ਼ਾ ਪੰਜਾਬ ਨੇ ਉਹਨੂੰ ਚੈਲੰਜ ਕੀਤਾ ਹੈਗਾ ਉਹ ਇੱਕ ਅਣਖ ਅਤੇ ਜਿਹੜੀ ਗੈਰਤ ਆ ਉਹਨੂੰ ਖਤਮ ਕਰਨ ਲਈ ਉਹ ਇਹਨੂੰ ਆਰਥਿਕ ਤੌਰ 'ਤੇ ਗੁਲਾਮ ਬਣਾਉਣਾ ਚਾਹੁੰਦੇ ਇੱਕ ਵਾਰੀ ਬਣ ਜਾਣ ਤਾਂ ਕਿ ਉਹ ਜੋ ਮਨਮਾਨੀਆਂ ਕਰ ਸਕਣ ਤੇ ਉਹਨਾਂ ਦਾ ਇਹ ਗਲਤ ਫਹਿਮੀ ਆ ਇਹ ਕਦੇ ਨਹੀਂ ਹੋਇਆ ਜਦੋਂ ਅਸੀਂ ਮਤਲਬ ਜੰਗਲਾਂ ਵਿੱਚ ਚਲੇ ਗਏ ਉਦੋਂ ਵੀ ਨਹੀਂ ਕਰ ਸਕੇ ਹੁਣ ਤਾਂ ਅਸੀਂ ਬਹੁਤ ਦੁਨੀਆਂ 'ਚ ਫੈਲ ਗਏ ਹਾਂ ਉਹਨਾਂ ਦੀ ਇਹ ਗਲਤ ਫਹਿਮੀ ਆ ਹੁਣ ਦਿੱਲੀ ਗੌਰਮੈਂਟ ਨੂੰ ਇਸ ਹੱਥ ਛੱਡ ਕੇ ਉਹਨਾਂ ਨਾਲ ਬਹਿ ਕੇ ਉਹ ਵੀ ਤਾਂ ਹਿੰਦੁਸਤਾਨ ਦੇ ਸਿਟੀਜ਼ਨ ਹੈਗੇ ਆ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਆ ਔਰ ਉਹ ਸਰਬੱਤ ਦਾ ਭਲਾ ਮੰਗਦੇ ਆ ਕੋਈ ਗਲਤ ਆਪਦੇ ਵਾਸਤੇ ਨਹੀਂ ਮੰਗਦੇ ਸਾਰੇ ਹਿੰਦੁਸਤਾਨ ਦੇ ਜ਼ਿੰਮੇਦਾਰਾਂ ਵਾਸਤੇ ਮੰਗ ਰਹੇ ਆ ਤੇ ਉਹਦੇ ਵਿੱਚ ਵੀ ਉਹ ਇੱਕ ਉਹ ਹੱਥ ਕਰ ਰਹੇ ਆ ਉਹਨਾਂ ਦਾ ਜਿਵੇਂ ਭੋਗ ਸਾਹਿਬ ਕੇ ਹੱਠ ਕਰ ਰਹੇ ਆ ਉਹ ਜਿਹੜਾ ਕਿ ਬਹੁਤ ਗਲਤ ਸਟੈਪ ਲੈ ਰਹੀ ਹੈ ਜਿਹੜਾ ਭੋਗ ਸਾਹਿਬ ਨੇ ਗੱਲ ਕੀਤੀ ਉਹਨਾਂ ਬਹੁਤ ਗੱਲਾਂ ਆਪਣੀਆਂ ਇਕੱਠੀਆਂ ਕਰਤੀਆਂ ਹਾਂਜੀ ਹਾਂਜੀ ਤਾਂ ਮੈਂ ਚਾਹੁੰਦਾ ਇੱਕ ਦਿਨ ਸਟੂਡੀਓ 'ਚ ਵੀ ਭੋਗ ਸਾਹਿਬ ਨੇ ਬਹੁਤ ਵਾਰੀ ਫੋਨ ਕਰਦੇ ਹੁੰਦੇ ਪਰ ਆਉਣ ਚਾਹੁੰਦੇ ਨਹੀਂ ਆਏ ਇੱਕ ਦਿਨ ਕੋਸ਼ਿਸ਼ ਕਰਦੇ ਆ ਪਰ ਇੱਕ ਚੀਜ਼ ਉਹਨਾਂ ਨੇ ਕਹੀ ਸੀ ਤਾਂ ਭਾਈ ਨੇ ਜਾ ਦੇਖੋ ਜੇ ਜੀਣਾ ਜੀਣਾ ਅਣਖ ਦੇ ਨਾਲ ਜੀ ਦੇਖੋ ਇਹ ਗੱਲ ਇਹ ਸਿਖਾਈ ਜਾਂਦੀ ਆ ਤਾਂ ਇਹੀ ਉਹ ਤਾਂ ਗੁਰੂ ਸਾਹਿਬ ਨੇ ਸਾਨੂੰ ਸਿਖਾਇਆ ਇਹੀ ਹੁਣ ਉਹ ਚੀਜ਼ ਸਾਹਮਣੇ ਪੰਜਾਬ ਵਿੱਚ ਆ ਰਹੀ ਆ ਜੀ ਜੀ ਉਹੀ ਚੀਜ਼ ਉਹ ਜਿਹੜੀ ਸਪਿਰਿਟ ਸੀ ਜੇ ਕਿ ਸਮਝ ਆਉਂਦਾ ਕਿ ਸਿੱਖੀ ਵਿੱਚੋਂ ਸਪਿਰਿਟ ਖਤਮ ਹੋ ਗਈ ਆ ਉਹ ਮੈਨੂੰ ਇੱਕ ਸ਼ੇਰ ਮਾੜਾ ਜਿਹਾ ਚੇਤੇ ਸੀਗਾ ਕਿ ਜੀਨੇ ਕੇ ਮੌਸਮ ਬਹੁਤ ਹੈ ਮਗਰ ਰੁੱਤ ਮਰਨੇ ਕੀ ਰੋਜ਼ ਆਤੀ ਨਹੀਂ ਸ਼ਹੀਦਾਂ ਨੂੰ ਤਾਂ ਰੁੱਤ ਚਾਹੀਦੀ ਆ ਅੱਜ ਰੁੱਤ ਮਰ ਜੀ ਆਈ ਆ ਤਾਂ ਉਹ ਜਿਹੜੀ ਫਸਲ ਜਦੋਂ ਬੀਜੀ ਨਾ ਟਾਈਮ 'ਤੇ ਬੀਜੀ ਜਾਂਦੀ ਆ ਅੱਜ ਉੱਥੇ ਦੇਖਿਆ ਕਿ ਕੁਰਬਾਨੀਆਂ ਦੇਣ ਵਾਲੇ ਨੌਜਵਾਨ ਬਜ਼ੁਰਗ ਬੱਚੇ ਬੁੜੀਆਂ ਉਹ ਉੱਠ ਕੇ ਖੜ੍ਹੇ ਹੋ ਗਿਆ ਅਤੇ ਅੱਜ ਮੇਰਾ ਖਿਆਲ ਦਿੱਲੀ ਨੂੰ ਵਕਤ ਪਿਆ ਆਇਆ ਕਿ ਇਹ ਉਹ ਗਲਤ ਸਟੈਪ ਨਾ ਲੈਣ ਅਜੇ ਵੀ ਉਹਨਾਂ ਨੂੰ ਇਹ ਚਾਹੀਦਾ ਕਿ ਉਹਨਾਂ ਨਾਲ ਬਹਿ ਕੇ ਗੱਲ ਕਰਕੇ ਜਾਇਜ਼ ਮੰਗਾਂ ਦਿੰਦੀਆਂ ਨੇ ਉਹ ਮੰਨ ਲੈਣ ਜੀ ਸੋ ਇਹ ਸਨ ਸਰਦਾਰ ਅੰਮ੍ਰਿਤਪਾਲ ਸਿੰਘ ਜਿਹਨਾਂ ਦੇ ਤੁਸੀਂ ਵਿਚਾਰ ਸੁਣੇ
मैं फिर दविंदरजीत सिंह होने को आवागा जी। इतों बाद आप एक मसला सगा स्कूल के बच्चे का कि जिस तरह साढ़े धार्मिक चिन्ह के उत्ते भी वो अटैक होया आप बारे भी डिस्कस करने जो तुम लिखिया जो तुम बारे किया पहला ये कि बड़ी खुशकिस्मती वाली गल है कि किसानों का पंजाब किसानों का और जथेबंदियों का जी सूबा सरकार आ स्टेट सरकार आना उन्होंने पिछे खड़ी है और दिल्ली की सरकार भी केजरीवाल ने भी उन्होंने जोड़े किसान उत्थे गए ने उन्होंने आओ भगत किया कि पोलीटिकल लीडर भी इस तरह उन्होंने नाल ने और इन्ना व्डा प्रैशर होने के बावजूद फिर भी जे दिल्ली की सरकार अपने हाथ दिहाड़ी आ यदा मतलब भी वह हिंदुस्तान बहुत वड्डी वड्डी प्रॉब्लम खड़ी खड़ी करूगी। भाई देखो जी मैं अगे गल की जो 28 अक्टूबर न इत्थे दी पार्लियामेंट विच क्योंकि हुण जूम विच बंदे सारे पासे हो जांदे हां जी उदो एजे पाल सिंह क्योंकि ओहो मेन जिहड़ा शंभू मोर्चे विच मेन पंज मैंबरी विच सीगा जी भाई मनदीप सिंह जी देखो जे असीं इत्थे बाहर बैठे कहिंदे आ कुछ उत्थे हो रिहा ओह उत्थे कह रहा है भी इहदे विचों की निकलदा निकलदी गल आ ऑटोनोमी दी जी भी जिहड़ी पंजाब आ पंजाब दी हक्कां दी गल आ जी भी सेंटर ता पंजाब विच टक्कर हो रही जी तो जो ये गल हिस्टरी रिपीट हो रही जी ये अज की गल नहीं जी ये जो मैं कहना इंडिया बनिया ही आ जी ये प्रॉब्लम हमेशा सेंटर की रही तो स्टेटा की पर पंजाब ना बड़ी टक्कर रही तो जो चोणा होंगे बस मुड़ के पाई गल आ जाती चोणा ते जो चोणा की गल आती है भावें जिहड़ी मर्जी सेंटर सरकार आ जाए ਉਹਨਾਂ ਦਾ ਧਿਆਨ ਥੋੜ੍ਹਾ ਪੰਜਾਬ 'ਤੇ ਹੋਵੇ ਪੰਜਾਬ ਵਿੱਚ ਕਿਹੜੇ ਆਏ ਰਜੀਤ ਸਿੰਘ ਜੀ ਕਾਲਕ ਫਾਰਮ ਤੋਂ ਆ ਰਹੇ ਆਪਾਂ ਲੈ ਲਈਏ ਵਾਹਿਗੁਰੂ ਜੀ ਕੌਣ ਸਾਹਿਬ ਦੇ ਕਿੱਥੋਂ ਬੋਲ ਰਹੇ ਜੀ ਹਾਂਜੀ ਵਾਹਿਗੁਰੂ ਜੀ ਕੌਣ ਸਾਹਿਬ ਦੇ ਕਿੱਥੋਂ ਬੋਲ ਰਹੇ ਹਾਂ ਅਸੀਂ ਇਟਲੀ ਤੋਂ ਬੋਲ ਰਹੇ ਹਾਂ ਜੀ ਇਟਲੀ ਤੋਂ ਇਟਲੀ ਤੋਂ ਓਕੇ ਜੀ ਆਪਣੇ ਵਿਚਾਰ ਦਿਓ ਵੀਰ ਜੀ ਵਿਚਾਰ ਅਸੀਂ ਦੇਣੇ ਚਾਹੁੰਦੇ ਹਾਂ ਜੀ ਕਿ ਮੰਨ ਸਿੱਖ ਰਹੇ ਹਾਂ ਕਿ ਦੇਖੋ ਹੁਣ ਤੁਸੀਂ जमीन आबाद कराइया फिर उथों कढ़िया और मैं बिलकुल जिमीदारों देखे केस पाया पाया मोदी ने जिमीदार खड़े हम किधर है किथे चीते ने कोई पट्टा मुके बस एक दो बार गल आई गल जी उदो होंगी कि चंगा हम आ भी नोट ना आई इन उदो मूह बंद हो जाता जी जुर्म के खिलाफ धक्का होंगे धर्म ना होंगे फिर उदो क्यों मान करते एक दो बारी गल करते बस ओ बाद पता नहीं बोलू बोलू करके कर देंगे हम उन्होंने जिमीदारा का चाहे बेचारा यूपी का आ चाहे बिहार का आ चाहे चाहे मध्य प्रदेश का आ चाहे गुजरात का चाहे राजस्थान का जिथे जिथे भी धक्का होया जायदा जेडे बेचारे लुटे गए जेडे उ पट के जो बेनती है आप जो किसी गल देखते हैं ना मतलब पहले तो फर्क लुपटी जाए धक्का हो फिर किसी कंधे जरूर
ਮਸਲਾ ਆ ਗਿਆ ਉਧਰ ਜਾ ਰਿਹਾ ਤੇ ਉਹ ਵਿਚਾਰਾ ਉਹ ਤਾਂ ਵਸ ਗਿਆ ਉਹਨਾਂ ਨੂੰ ਕੁਛ ਵੀ ਨਹੀਂ ਮਿਲਿਆ ਵਿਚਾਰਿਆਂ ਨੂੰ। ਵੇਖੋ ਵੀਰ ਜੀ ਜਿਹੜਾ ਮੀਡੀਆ ਦਾ ਕੰਮ ਆ ਮੀਡੀਆ ਤੇ ਅਵੇਅਰਨੈਸ ਹੀ ਲਿਆ ਸਕਦਾ ਆ ਲੋਕਾਂ ਨੂੰ ਚੁਕੰਨੇ ਕਰ ਸਕਦਾ ਆ ਪਰ ਮਸਲੇ ਦਾ ਹੱਲ ਕਰਨਾ ਤੇ ਕਰਨਾ ਤੇ ਸੰਗਤ ਦਾ ਤੇ ਲੋਕਾਂ ਦਾ ਲੋਕਾਂ ਦਾ ਕੰਮ ਹੈ ਜਿਹੜਾ ਹੁਣ ਆ ਹੁਣ ਮੀਡੀਆ ਦੀ ਵਜ੍ਹਾ ਨਾਲ ਹੀ ਹੋਇਆ ਨਾ ਸਭ ਕੁਝ। ਹਾਂਜੀ ਮੀਡੀਆ ਦੀ ਵਜ੍ਹਾ ਨਾਲ ਹੀ ਹੋਇਆ ਕਿੱਥੇ ਕਿੱਥੇ ਧਰਨੇ ਲੱਗੇ ਜੀ ਇਹਨੂੰ ਜਿੱਦਾਂ ਕਹਿ ਲਓ ਭਈ ਪੂਰੇ ਦੇਸ਼ਾਂ ਦੀ ਵੀ ਕਰਾ ਰਿਹਾ ਇਹ ਵੀ ਲੋਕਾਂ ਨੂੰ ਚੁਕੰਨੇ ਕੀਤਾ ਹੋਰ ਲੋਕਾਂ ਨੂੰ ਪ੍ਰੇਰਿਤ ਕੀਤਾ ਜੀ ਇਸ ਕਰਕੇ ਉਹ ਵੀ ਤਾਂ ਸਾਡੇ ਹੀ ਭਰਾ ਸੀ ਨਾ ਵਿਚਾਰੇ ਜੀ मसला हल मुड़के जानू करके ओनू करना चाहिए हाईलाइट करना चाहिए और उन्होंने हक दवाना चाहिए। वाह ठीक है जी अपने वीर जी ता बहुत बहुत धन्यवाद कार करन दा तुहाडे सच्चे विचार सीगे धन्यवाद बहुत जी वाहिगुरू ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ ਜੀ। ਇਹਨਾਂ ਦਾ ਜਵਾਬ ਦੇਣ ਥੋੜ੍ਹੀ ਜਿਹੀ ਗੱਲ ਦੇ ਉੱਤੇ ਕਿ ਬਿਲਕੁਲ ਜਿਹੜੇ ਵਿਚਾਰਿਆਂ ਨਾਲ ਧੱਕਾ ਹੋਇਆ ਉਹਨਾਂ ਨੂੰ ਬਹੁਤ ਜਿਆਦਾ ਹੋਈ ਹੈ। ਪਹਿਲੀ ਤਾਂ ਗੱਲ ਹੈ ਕਿ ਸਾਡੇ ਕੋਲ ਉਦੋਂ ਇੰਨਾ ਮੀਡੀਆ ਨਹੀਂ ਸੀ ਹੈ, ਅੱਜ ਮੀਡੀਆ ਨੇ ਅਵੇਅਰਨੈਸ ਪੈਦਾ ਕੀਤੀ ਹੈ। ਬਾਕੀ ਜਿੱਥੇ ਮੀਡੀਆ ਦੇ ਕੰਮ ਆ ਉਹਨਾਂ ਤਾਂ ਅਵੇਅਰਨੈਸ ਪੈਦਾ ਕਰਨੀ ਹੈ, ਉਹ ਹੱਕ ਤਾਂ ਲੋਕਾਂ ਨੇ ਲੈਣੇ ਆ, ਲੋਕਾਂ ਤਾਂ ਸਚਾਈ ਪਹੁੰਚਾਉਣੀ ਹੱਕ ਆ। ਦੂਜੀ ਗੱਲ ਕਿ ਜਿੱਥੋਂ ਜਦੋਂ ਵੀ ਧੱਕਾ ਹੋਇਆ ਉਦੋਂ ਸਾਡੇ ਲੀਡਰਾਂ ਨੇ ਪੰਜਾਬ ਦੇ ਕੁਛ ਜਿਹੜੇ ਸਵਾਰਥੀ ਲੀਡਰ ਸੀ ਉਹਨਾਂ ਨੇ ਆਪਦੇ ਕੁਰਸੀਆਂ ਤੱਕ ਹੀ ਰੱਖਿਆ ਆਪਣੀ ਸੋਚ ਨੂੰ। ਉਹਨਾਂ ਨੇ ਅੱਜ ਤੱਕ ਜੋ ਵੀ ਹਾਲਤ ਹੋਇਆ ਚੰਗੀ ਕਿਸਮਤ ਇਹੀ ਆ ਕਿ ਇਸ ਵੇਲੇ ਇਸ ਜੱਦੋਜਹਿਦ ਨੂੰ ਇਸ ਸੰਘਰਸ਼ ਨੂੰ ਕੋਈ ਲੀਡਰ ਨਹੀਂ ਕਰ ਰਿਹਾ, ਸਿਰਫ ਕਿਸਾਨ ਹੀ ਕਰ ਰਹੇ ਆ। ਔਰ ਹਾਂ ਮੈਂ ਤੁਹਾਡੇ ਹਾਂਜੀ ਤੁਹਾਡੀ ਮੈਂ ਗੱਲ ਨਾਲ ਸਹਿਮਤ ਆ ਕਿ ਜਿੰਨੇ ਸਾਡੇ ਲੀਡਰ ਅੱਜ ਤੱਕ ਹੋਏ ਨਾ ਲੀਡਰਾਂ ਨੇ ਸਾਡੀ ਕੌਮ ਨੂੰ ਡੋਬਿਆ, ਲੀਡਰਾਂ ਨੇ ਪੰਜਾਬ ਨੂੰ ਡੋਬਿਆ। ਲੀਡਰ ਜਿਹੜੇ ਵਿਚਾਰੇ ਪੰਜਾਬ ਦੇ ਲੋਕ ਜਿਹੜੇ ਲੀਡਰ ਚੁਣ ਕੇ ਉਹਨਾਂ ਨੂੰ ਅੱਗੇ ਕਰਦੇ ਨੇ ਸਾਡੇ ਵਾਸਤੇ ਗੱਲ ਕਰਕੇ ਆਓ, ਉਹ ਉਹਨਾਂ ਦੀ ਗੱਲ ਤੇ ਭੁੱਲ ਜਾਂਦੇ ਆ ਤੇ ਜਿਹੜੀਆਂ ਆਪਣੀਆਂ ਉਹਨਾਂ ਦੀਆਂ ਘਰੋਂ ਜਿਹੜੀਆਂ ਉਹਨਾਂ ਨੂੰ ਮਿਲੀਆਂ ਹੁੰਦੀਆਂ ਨੇ ਵੀ ਆਹ ਤੁਹਾਡੀਆਂ ਡਿਮਾਂਡਸ ਨੇ ਆਹ ਤੁਸੀਂ ਉੱਥੇ ਜਾ ਕੇ ਰੱਖਣੀਆਂ ਨੇ, ਉਹ ਡਿਮਾਂਡਸ ਕੀ ਹੁੰਦੀਆਂ ਨੇ ਉਹਨਾਂ ਦੀਆਂ ਕਿ ਸਾਨੂੰ ਜੀ ਪੈਟਰੋਲ ਪੰਪ ਦੇ ਦਿਓ, ਮੇਰੇ ਨੌਂ ਨੂੰ ਇੱਥੇ ਕਿਤੇ ਮਿਨਿਸਟਰੀ ਜੀ ਕੰਮ ਦੇ ਦਿਓ, ਮੇਰੇ ਮੁੰਡੇ ਨੂੰ ਕਿਤੇ ਨੌਕਰੀ ਦੇ ਦਿਓ, ਜਾਂ ਪੈਟਰੋਲ ਪੰਪ ਦੇ ਦਿਓ, ਜਾਂ ਗੈਸ ਏਜੰਸੀ ਦੇ ਦਿਓ। ਉਹ ਵੀ ਹੱਸਦੇ ਨੇ ਸਾਡੇ ਲੀਡਰਾਂ ਦੇ ਉੱਤੇ ਵੀ ਉੱਥੇ ਤੁਸੀਂ ਕੋਈ ਹੋਰ ਗੱਲਾਂ ਉਹਨਾਂ ਦਾ ਉਹਨਾਂ ਚਿਹਰਿਆਂ ਦੇ ਸੁਨੇਹਾ ਰਹਿ ਗਿਆ ਹੈ ਜੇ ਸਾਡੇ ਕੋਲੋਂ ਤੇ ਤੁਸੀਂ ਸਾਡੇ ਕੋਲੋਂ ਤੁਸੀਂ ਆਪਣੇ ਵਾਸਤੇ ਗੱਲਾਂ ਕਰ ਰਹੇ ਜੇ। ਜਦੋਂ ਪੰਜਾਬ ਵਿੱਚ ਅਕਾਲੀ ਗੌਰਮੈਂਟ ਸੀ ਉੱਥੇ ਯੂਪੀ ਨਾਲ ਨਵਾਂ ਇੱਕ ਸਟੇਟ ਬਣੀ ਸੀ ਜੀ, ਉਦੋਂ ਉਸਦੇ ਜ਼ਿੰਮੇਦਾਰ ਰੌਲਾ ਪਾਇਆ ਜਿਹੜੇ ਪੰਜਾਬ ਦੇ ਕਿ ਅਸੀਂ ਇੱਥੇ ਕਿ ਆਵਾਜ਼ ਕੀਤਾ ਸਭ ਕੀਤਾ ਵਾ ਸਾਨੂੰ ਇਹ ਖਰਾਬ ਕਰਨਗੇ ਜੀ। ਔਰ ਉਦੋਂ ਬਾਲ ਸਾਹਿਬ ਨੇ ਕਿਹਾ ਸੀਗਾ ਕਿ ਕੁਛ ਨਹੀਂ ਹੁੰਦਾ, ਡੋਂਟ ਵਰੀ, ਅਸ ਵੀ ਆਰ ਹੇਅਰ, ਅਸੀਂ ਕੁਛ ਨਹੀਂ ਹੋਣ ਦੇਵਾਂਗੇ। ਜਦੋਂ ਆਪਦਾ ਉੱਥੇ ਸਾਰਾ ਕੁਛ ਸਮੇਟ ਲਿਆ ਤੇ ਮੁੜ ਕੇ ਜੋ ਹੋਈ ਕਹਿੰਦੇ ਉਹੀ ਹੋਇਆ, ਧੱਕਾ ਹੋਇਆ। ਲੇਕਿਨ ਉਦੋਂ ਸਾਡੇ ਕੋਲ ਇਹਨਾਂ ਮੀਡੀਆ ਸੋਸ਼ਲ ਮੀਡੀਆ ਨਹੀਂ ਸੀ, ਅਵੇਅਰਨੈਸ ਨਹੀਂ ਸੀ, ਅਸੀਂ ਪੂਰੀ ਨਹੀਂ ਕਰ ਸਕੇ। ਵਾਹਿਗੁਰੂ ਜੀ ਕੌਣ ਸਾਹਿਬ ਦੇ ਕਿੱਥੋਂ ਬੋਲ ਰਹੇ ਜੀ? ਹਾਂਜੀ ਵੀਰ ਜੀ ਦੁਬਾਰਾ ਬੋਲੋ ਜੀ। ਆਵਾਜ਼ ਆ ਰਹੀ ਨਹੀਂ, ਆਵਾਜ਼ ਨਹੀਂ ਆ ਰਹੀ ਵੀਰ ਜੀ। ਕੱਟਣੀ ਪੈਣੀ ਵੀਰ ਜੀ, ਤੁਹਾਡੀ ਆਵਾਜ਼ ਕਲੀਅਰ ਨਹੀਂ ਆ ਰਹੀ। ਕੱਟ ਕੇ ਦੁਬਾਰਾ ਟਰਾਈ ਕਰੋ, ਦੁਬਾਰਾ ਫੋਨ ਕੱਟ ਕੇ ਫਿਰ ਦੁਬਾਰਾ ਲਾਓ ਤੇ ਫਿਰ ਉੱਤੇ ਆ ਜਾਓ। ਭਾਈ ਮੈਂ ਛੋਟੀ ਜਿਹੀ ਗੱਲ ਕਰਨੀ ਸੀ, 5 ਸਾਲ ਆਪਾਂ ਪਿੱਛੇ ਚੱਲ ਜਾਈਏ। 2015 ਵਿੱਚ ਸ੍ਰੀ ਗੁਰੂ ਸਿੰਘ ਸਭਾ ਸਾਊਥ ਹਾਲ ਮੀਟਿੰਗ ਹੋਈ ਸੀ ਜੀ, ਮੋਦੀ ਆਉਣ ਤੋਂ ਪਹਿਲਾਂ ਜੀ, ਤੇ ਉਦੋਂ ਵੀ ਕਿਸਾਨਾਂ ਦਾ ਮਸਲਾ ਸੀ ਗੁਜਰਾਤ ਦਾ ਜੀ, ਤੁਹਾਨੂੰ ਚੇਤਾ ਹੋਣਾ, ਬਹੁਤ ਵੱਡਾ ਮਸਲਾ ਸੀ ਵੀ ਉਹਨਾਂ ਨਾਲ ਕਿੱਦਾਂ ਟ੍ਰੀਟਮੈਂਟ ਹੋਈ ਜੀ। ਤਾਂ ਉਹ ਮੁੱਦਾ ਉਠਾਇਆ ਗਿਆ ਸੀ ਵੀ ਜੇ ਕੋਈ ਇੰਡੀਆ ਸਰਕਾਰ ਦੇ ਨੁਮਾਇੰਦੇ ਆਉਂਦੇ, ਉਸੇ ਦਿਨਾਂ 'ਚ ਗੱਲ ਚੱਲ ਰਹੀ ਸੀ, ਸਾਰਿਆਂ ਨੂੰ ਪਤਾ ਸੀ ਉਹਨਾਂ ਨੂੰ ਆਉਣਾ। ਇਹ ਮਸਲਾ ਦੇਖੋ ਆਮ ਸੰਗਤ ਨੂੰ ਮਸਲਿਆਂ ਦਾ ਪਤਾ, ਮੀਡੀਆ ਨੂੰ ਵੀ ਮਸਲੇ ਪਤਾ, ਪਰ ਜਿੱਦਾਂ ਤੁਸੀਂ ਕਿਹਾ ਵੀ ਜਿਹੜੇ ਬੰਦੇ ਹੁੰਦੇ ਆ ਗੱਲਬਾਤ ਕਰਨ ਉਹ ਨੀ ਮਸਲੇ ਚੱਕਦੇ ਤਾਂ ਉਹ ਸਿਰੇ ਨਵਾਉਂਦੇ ਨਹੀਂ ਗੇ, ਆਮ ਲੋਕਾਂ ਚ ਉਹ ਰਲਦੇ ਆ। ਮਸਲਾ ਜਦੋਂ ਪੂਰਾ ਗਰਮ ਸੀ ਜੀ, ਪੂਰਾ ਹਾਈਟ ਤੇ ਸੀਗਾ, ਉਦੋਂ ਮੋਗੇ ਤੇ ਜਰੌਂ ਦੇ ਵਿਚਾਲੇ ਰੈਲੀ ਹੋਈ ਸੀ ਜਿੱਥੇ ਮੋਦੀ ਸਾਹਿਬ ਆਏ ਸੀ, ਉੱਥੇ ਸਾਡੇ ਲੀਡਰਾਂ ਨੇ ਮਸਲੇ ਨੂੰ ਉਠਾਇਆ ਹੀ ਨੀ ਚੰਗੀ ਤਰ੍ਹਾਂ ਕਿ ਦੇਖੋ ਗੁਜਰਾਤ ਦੇ ਵਿੱਚ ਉਜਾੜਾ ਹੋ ਰਿਹਾ, ਸਾਨੂੰ ਇੱਥੇ ਵਾਅਦਾ ਕਰਕੇ ਜਾ, ਤੇ ਇਹਨੂੰ ਕਿਉਂ ਜਾੜਿਆ ਜਾ ਰਿਹਾ, ਇਹਨੂੰ ਪੁੱਛਿਆ ਨੀ ਕਿਉਂ ਖੋਜੀਆਂ ਜਾ ਰਹੀਆਂ। ਉਹਨਾਂ ਨੂੰ ਤਾਂ ਆਪਦੀ ਕੁਰਸੀ ਦੇ ਹੱਕ ਸੀ ਕਿ ਇਹਦੇ ਨਾਲ ਬਹਿ ਕੇ ਅਸੀਂ ਚੌਧਰ ਕਰਨੀ ਆ, ਪੰਜਾਬ ਦੇ ਰਾਜ ਕਰਨਾ। ਉਹਨਾਂ ਨੇ ਇਹ ਮਸਲਾ ਉਠਾਇਆ ਹੀ ਨਹੀਂ ਉਹਦੇ ਕੋਲੇ ਕਿ ਵੀ ਭਾਈ ਤੂੰ ਤਾਂ ਹਾਰ ਗਿਆ ਕੇਸ, ਦੁਬਾਰੇ ਨਾ ਕਰ। ਉਹਨੇ ਜਾਂਦੇ ਸਾਰੀ ਫਿਰ ਕੇਸ ਗਾਂ ਕਰਤਾ ਜੀ, ਕੀ ਕਿਹਾ ਜਾਵੇ ਸਾਡੇ ਲੀਡਰਾਂ ਨੇ ਹੁਣ ਤੱਕ ਡੋਬਿਆ ਸਾਨੂੰ, ਸ਼ੇਰਾਂ ਦੀ ਕੌਮ ਗਿੱਦੜ ਜਿਹੜੇ ਉਹ ਲੀਡ ਕਰਦੇ ਰਹੇ, ਅੱਜ ਵੀ ਕੋਸ਼ਿਸ਼ਾਂ ਸੀ, ਅੱਜ ਇਹ ਵੀ ਕੋਸ਼ਿਸ਼ਾਂ ਸੀ ਪਾਰਟੀਆਂ ਦੀਆਂ। ਅੱਛਾ ਉਦੋਂ ਤਾਂ
एक बदली लोग चाके रैली कर रहे हैं उत्थे रैकुटबाली कर रहे हैं, दूजे चाके उतों चंडीगढ़ जा रहे हैं। अज इन्होंने कितने गए रैलियां, अज क्यों नहीं जाते हो, अज ट्रैक्टर लेके क्यों नहीं मुड़े तुर के असीं तुहाडे नाल चलदे हां, अज घरे बैठे हैं। अज कोई पार्टी आपके झंडे ला के ये तुरी नहीं है, चंगी गल नहीं तुरी, क्योंकि उन्होंने को है कुछ नहीं चौधर तो बिना। अज वो जो लीडर ने चंगे है सियाने आ जे कि इन्हों मूहरे नहीं आते, नहीं तो इन्होंने फिर भेज देने सानू। सो ये सानू विचार अमृतपाल सिंह जी दे जिस तरह उन्होंने अवेयर किया कि किस तरह ये किसान जे साडे वीर ने अज काफ़ी सियाने हो चुके हैं, इन्होंने पोलिटिकल लीडर लागे तक नहीं लगन दिता, वाकई लगन भी क्यों देन, इन्होंने जाके किसानों वास्ते थोड़ा कुछ मंगना आ जां कौम वास्ते थोड़ा कुछ मंगना आ जां कौम की गल थोड़ा करनी दिल्ली जाके, इन्होंने तो अपनी गल करनी आ। वैसे पहली बार हो रहा कि साढ़े किसान भीर साढ़े इन्ने सुलझे हुए तो सुचजे तरीके दे नाल इहनूं डेमोक्रेटिक तरीके दे नाल अगे इस प्रोग्राम नूं वधा रहे ने, सो बहुत चंगी गल आ। अपना दविंदर जी कि इत्थे अपना लास्ट इत्थे आपां तो गल करके ना कि पोलिटिकली लैवल से आप किस तरह ये बाहर सरकार का भी ये किमें असर हो सकता है, जिमें तुम दस रहे थे कि मतलब इतनी पार्लीमेंट के भी मसला मसला जरा उठाया गया जी, और किस तरह उन्होंने कंट्रिया के उत्ते प्रभाव पाया जा सकता इतों बहरों मसला उठा के। भाई जो 28 अक्टूबर मीटिंग हुई सी, मीटिंग का मैं ना ये होंगे वो कुछ कड़ी है जी, तो 30 तारीख में दो दिन बाद असी चिट्ठी ड्राफ्ट करके तन रणजीत सिंह ढेसी ने करके चेयर की देती सी, क्योंकि उत्थे अग्रीमेंट हो गई है एक सांझी चिट्ठी जिद कह लो 100 तो वध मैंबर पार्लीमेंट इस मुल्क के वक्रे वक्रे पार्टियां तो इत्थे दी सरकार नू कहू भी ये मसला फॉरन सैकटरी इंडिया ना चुके, तो दूसरे पासे क्योंकि तुसी हैगे परमानेंट मैंबर यूनाइटेड नेशन दे तुहानू एक्चुअली इंटरनेशनल कोऑर्डिनेशन करना चाहिए, बिकॉज हालात माड़े बन सकते हूँ। महीने बाद गल अपने वही मैं कहा अखा के सामने आ भी हालात होर बिगड़ सकते, बिकॉज आम लोग हूँ बाहर निकल आए तो उत्थे भावें कानून बन गया जी, पर जिहड़े सियाने पॉलिटिशन होंदे वो कर सकते जी, इंग्लिश विच कहिंदे वेयर देयर इज अ विल देयर इज अ वे, जे तुसीं करना तुसीं ला लंच लैणे राह हजे खुला हजे बड़ा नुकसान नहीं होया जी, पर ये तो हुण पंजाब सिर्फ पंजाब दे पॉलिटिशन इंडिया दे पॉलिटिशनां दे हत्थ है। इसी कर लैणी है, वेयर कर दी है वीर जी। अपने विचार दे अकाउंट ते कित्थों बोल रहे साहब जी? हाँ जी, अपने विचार दिओ वीर जी। हैलो, हाँ जी, हाँ जी, हाँ जी वीर जी, अपने विचार दो, संगत तुहानू सुनना चाहुंदी है। हाँ जी, दो विचार अपने। हेलो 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 हेलो, सत श्री अकाल जी। सत श्री अकाल जी, अजी सोतल तो बोल रहे हैं, जिहड़ा अज प्रोग्राम चल रहा है। हाँ जी, इहदे बारे अजी कहना चाहुंदे हां कि जे किन्नियां सरकारां हैगियां, कांग्रेस आ जां अकाली आ जां होर भी कोई पार्टी हैगियां, जे उह कह दिंदियां वी असीं कानून असीं अगे आ के ही बंद करा देंगे, कोई नहीं बोलिया इन्हां चों, सारे ठगी जाना थी जी, जे ये कट्ठे होकर कह देंगे भी असीं बंद करा सकते हैं, तो अज ये कानून पास होया भी है बंद करा देंदे, लोगों के पिछे हो सकता सब कुछ हो सकता जी, जो अज दुनिया में तमाशा दिखा रहे हैं, साढ़े अत्याचार कर रहे हैं, 2020 वाला काम है, तो मैंने गल बनती नहीं है जी, इस करके असीं सपोर्ट करते हैं उन्होंने, थोड़ा फंड करने का रेज इरादा हो कोई तो लोग पैसे दे रहे हैं, उन्होंने सपोर्ट की है बनारे सिंह जो कि बेचारे रोड से जाके साढ़े वाले लड़ रहे हैं, साड़ी भी जमीन उत्थे हैगी है ना जी, वैसा एसोसिएशन बनाओ जिहड़ा कि पैसे इकट्ठे करेगा उन्होंने भेज सकता हो, जिहड़ा डायरेक्टली असीं आ कीता जी, तां कि उन्होंने सारे नाल असीं खड़ के अपना शेयर पा सकीए जो असीं कर सकते, नहीं तो साड़ी जमीन भी रहणगे और साडे मार भी पैंदी रहेगी, बाकी जिहड़े जिहड़े कांग्रेस आ जां दूजे कोई मुँह नहीं खोलिया किसी ने कि असीं इह राह बंद कर देंगे जी जी। थैंक यू तुहाडा वीर जी, आपां नूं थोड़ा टाइम थोड़ा जिहा घटिया, तुहाडा विचार बहुत चंगे, नहीं कोई नहीं चलो टाइम नहीं बना, पॉइंट जिहड़े दो तीन ने जे पैसे मेरे रेज़ करन दा कुछ करो, जिहड़ा कि तुसीं कर सकदे ने हेल्प ना, कि दो साडे साडे वास्ते ठीक है जी, ठीक है ठीक है जी, वाहे खालसा वाहे फतेह, वाहे खालसा जी। हाँ जी दविंदर सिंह, अपना इहनूं जल्दी इस मुद्दे नूं खतम करिए, अपना वो जिहड़ा स्कूल के बच्चे के नाल जो धार्मिक चिन्हां ते अटैक किया गया उहदे बारे भी आपां आउणा आ। हाँ जी, तो जरा पार्लीमेंट के बारे में दस रहे कि उन्होंने किस तरह प्रभाव पाया जा सकता है? भाई वो इस दो जिथे भी आप रहने भी फॉरन सैकटरी इंडिया सरकार ने इशू चकना चाहिए, बिकॉज ये सारे सिखा पंजाबियों तालकात आ, बिकॉज अपनी उत्तर जमीन अपने रिश्तेदार आ जी,
ਤੇ ਦੂਸਰਾ ਸੀਗਾ ਵੀ ਇਹਨਾਂ ਨੂੰ ਇੰਟਰਨੈਸ਼ਨਲ ਲੈਵਲ 'ਤੇ ਗੱਲ ਚੁਕਾਉਣੀ ਚਾਹੀਦੀ ਹੈ ਯੂਨਾਈਟਿਡ ਨੇਸ਼ਨਸ ਵਿੱਚ, ਬਿਕੋਜ਼ ਜੋ ਕੁਛ ਆਪਾਂ ਕਰ ਸਕਦੇ ਹਾਂ ਆਪਾਂ ਨੂੰ ਪਤਾ ਵੀ ਹਾਲਾਤ ਨਹੀਂ ਗੇ ਵੀ ਆਪਾਂ ਵੱਡੇ ਵੱਡੇ ਮੁਜ਼ਾਹਰੇ ਕਰੀਏ ਤਾਂ ਉਹਦਾ ਅਸਰ ਵੀ ਘੱਟ ਪੈਣਾ, ਪਰ ਇਹ ਤਰੀਕੇ ਹੈਗੇ ਤਾਂ ਸਾਡੇ ਤਕਰੀਬਨ ਹਰ ਹਫ਼ਤੇ ਆਸਟ੍ਰੇਲੀਆ, ਨਿਊਜ਼ੀਲੈਂਡ, ਕਨੇਡਾ, ਅਮਰੀਕਾ, ਪੰਜਾਬ ਦੇ ਸਿੰਘਾਂ ਨਾਲ ਜੋ ਕੁਛ ਪੰਜਾਬ ਦੇ ਹਾਲਾਤਾਂ ਬਾਰੇ ਕੁਛ, ਅੱਜ ਆਪਾਂ ਕਿਸਾਨਾਂ ਦਾ ਮਸਲਾ ਕਰਦੇ ਸੀ, ਆਪਾਂ ਮਹਾਰਾਜ ਦੇ ਸਰੂਪਾਂ ਦੀ ਗੱਲ ਕਰ ਸਕਦੇ, ਆਪਾਂ SGPC ਦੀ ਗੱਲ ਕਰਦੇ, ਸਾਰਾ ਕੁਛ ਆਪਣੇ ਅੱਖਾਂ ਦੇ ਸਾਹਮਣੇ ਹੋ ਰਿਹਾ, ਪਰ ਆਪਾਂ ਇੱਥੇ ਆਪਣੇ ਕੋਲ ਓਨਾ ਤਾਕਤ ਨਹੀਂ ਗੀ, ਪਰ ਹੈਗੀ ਆ, ਪਰ ਆਪਾਂ ਨੂੰ ਤਰੀਕਾ ਨਹੀਂ ਹਜੇ ਵਰਤਿਆ ਵੀ ਆਪਾਂ ਕਿੱਦਾਂ ਉੱਥੇ ਦੇ ਲੋਕਾਂ ਲਈ ਭਲੇ ਲਈ ਕਰੀਏ। ਜੀ ਸੋ ਸਾਧ ਸੰਗਤ ਜੀ, ਜਿਸ ਤਰ੍ਹਾਂ ਕਿ ਸਰਦਾਰ ਦਵਿੰਦਰ ਜੀ ਨੇ ਦੱਸਿਆ ਕਿ ਕਿਸ ਤਰ੍ਹਾਂ ਪਾਰਲੀਮੈਂਟ ਦੇ ਵਿੱਚੋਂ ਵੀ, ਪਾਰਲੀਮੈਂਟ ਤੋਂ ਵੀ ਆਪਾਂ ਪ੍ਰਭਾਵ ਪਾ ਸਕਦੇ ਹਾਂ, ਅਤੇ ਆਪਾਂ ਮੈਂ ਦਵਿੰਦਰ ਜੀ ਸਿੰਘ ਫਿਰ ਤੁਹਾਡੇ ਕੋਲ ਆਵਾਂਗਾ ਕਿ ਜੋ ਟੈਲਫੋਰਡ ਬਰਮਿੰਘਮ ਵੁਲਵੈਂਟਨ ਦੇ ਲਾਗੇ ਜੋ ਬੱਚੇ ਦੇ ਧਾਰਮਿਕ ਚਿੰਨ੍ਹਾਂ ਦੇ ਉੱਤੇ ਅਟੈਕ ਕੀਤਾ ਗਿਆ, ਉਹ ਉਸ ਅਟੈਕ ਦੇ ਬਾਰੇ ਵਿੱਚ ਤੁਸੀਂ ਉਸ ਨੂੰ ਕਿਸ ਤਰ੍ਹਾਂ ਲੈਂਦੇ ਜੇ, ਔਰ ਕਿਸ ਤਰ੍ਹਾਂ ਆਪਾਂ ਅਵੇਅਰ ਕਰ ਸਕਦੇ ਹਾਂ ਕਿ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦਾ ਇਹ ਫਰਜ਼ ਨਹੀਂ ਬਣਦਾ ਕਿ ਸਾਰੇ ਧਰਮਾਂ ਦੇ ਜਿਹੜੇ ਚਿੰਨ੍ਹ ਨੇ ਉਹਨਾਂ ਨੂੰ ਸੁਰੱਖਿਅਤ ਰੱਖਿਆ ਜਾਵੇ, ਸਾਰੇ ਬੱਚਿਆਂ ਨੂੰ ਉਹਨਾਂ ਬਾਰੇ ਦੱਸਿਆ ਜਾਵੇ ਕਿ ਕਿਸੇ ਦੇ ਧਾਰਮਿਕ ਚਿੰਨ੍ਹਾਂ ਦੇ ਉੱਤੇ ਆਪਾਂ ਅਟੈਕ ਨਹੀਂ ਕਰਨਾ, ਤੁਸੀਂ ਕਿਸ ਤਰ੍ਹਾਂ ਇਹਦੇ ਬਾਰੇ ਇਸ ਮੁੱਦੇ ਨੂੰ? ਭਾਈ ਜਿੰਨੇ ਵੀ ਸੰਗਤ ਟੀਵੀ ਦੇ ਦਰਸ਼ਕ ਆ, ਬਾਲਿਆਂ ਨੇ ਫੋਨਾਂ 'ਤੇ ਦੇਖੇ ਹੋਣੇ ਆ ਉਹ ਵੀਡੀਓ ਵੀ ਇੱਕ ਬੱਚੇ ਨੂੰ, ਦੋ ਬੱਚੇ ਕੁੱਟਮਾਰ ਕਰ ਰਹੇ, ਉਹਦਾ ਜੂੜਾ ਖੁੱਲਿਆ, ਉਹ ਪੁੰਜੇ ਪੈ ਰਹੇ ਤੇ ਉਹਦੇ ਸਕੌਣ ਮਾਰ ਰਹੇ ਮੂੰਹ 'ਤੇ, ਉਹ ਗੱਲ ਹੋ ਗਈ ਵਾਇਰਲ ਜੀ। ਇਹ ਐਕਚੁਲੀ ਦੋ ਹਫ਼ਤੇ ਪਹਿਲੋਂ ਦੀ ਗੱਲ ਆ ਜੀ, ਸਕੂਲ ਨੇ ਵੀ ਐਕਸ਼ਨ ਲਿਆ ਸੀ, ਪੁਲਿਸ ਨੇ ਵੀ ਐਕਸ਼ਨ ਲਿਆ ਸੀ, ਪਰ ਜਦੋਂ ਆਪਾਂ ਦੇਖਦੇ ਹਾਂ ਜੀ ਅੱਗੇ ਵੀ ਇਹ ਕੰਮ ਹੁੰਦੇ ਸੀ, ਪਰ ਉਦੋਂ ਕਈ ਵਾਰੀ ਸੋਸ਼ਲ ਮੀਡੀਆ ਹੈ ਨਹੀਂ ਸੀ, ਨਹੀਂ ਤਾਂ ਕੈਮਰੇ ਹੈ ਨਹੀਂ ਸੀ, ਤਾਂ ਵੀਡੀਓ ਨਹੀਂ ਬਣ ਜਾਂਦੀ ਸੀ। ਹੁਣ ਇਹਦੇ ਨਾਲ ਸਾਰਾ ਇੱਥੇ ਦਾ ਨੈਸ਼ਨਲ ਮੀਡੀਆ, ਇੱਥੇ ਦੇ BBC, ਇੱਥੇ ਦੇ ਨਿਊਜ਼ ਪੇਪਰ, ਸਾਰਿਆਂ ਨੇ ਇਹ ਇਸ਼ੂ ਚੱਕਿਆ ਜੀ, ਇੱਕ ਪਟੀਸ਼ਨ ਸ਼ੁਰੂ ਕੀਤੀ, ਨੀਅਰਲੀ ਮੈਨੂੰ ਲੱਗਦਾ 20,000 ਤੋਂ ਉੱਪਰ ਸਿਗਨੇਚਰ ਇੱਕ ਦਿਨ 'ਚ ਹੋ ਗਿਆ ਲੋਕਲ MP ਲਈ, ਲੂਸੀ ਆਲਨ ਆ ਉੱਥੇ ਦੀ, ਟੈਲਫੋਰਡ ਦੀ MP। ਨੈਚੁਰਲੀ ਜਦੋਂ ਇੱਦਾਂ ਦੀ ਕੋਈ ਗੱਲ ਹੁੰਦੀ ਆ, ਆਪਾਂ ਸਿਰਫ ਉਸ ਬੱਚੇ ਦੀ ਗੱਲ ਨਹੀਂ ਕਰ ਰਹੇ, ਉਸ ਪਰਿਵਾਰ ਦੀ ਨਹੀਂ ਗੱਲ ਕਰ ਰਹੇ, ਅਸੀਂ ਕਹਿੰਦੇ ਵੀ 2020 ਵਿੱਚ ਕਿਉਂ ਕੋਈ ਵੀ ਬੱਚਾ, ਭਾਵੇਂ ਉਹ ਸਿੱਖ ਆ, ਭਾਵੇਂ ਹੋਰ ਕਿਸੇ ਧਰਮ ਦਾ, ਜਦੋਂ ਉਹਦੇ ਧਾਰਮਿਕ ਚਿੰਨ੍ਹਾਂ ਦੀ ਬੇਅਦਬੀ ਹੋ ਰਹੀ, ਇਹ ਕਿਉਂ ਹੋ ਰਹੀ? ਇੱਕ ਤਾਂ ਹੈਗਾ ਵੀ ਸਕੂਲ ਦੀ ਕੀ ਰਿਸਪੋਂਸੀਬਿਲਟੀ ਬਣਦੀ, ਇੱਥੇ ਦੀ ਸਰਕਾਰ ਦੀ ਕੀ ਰਿਸਪੋਂਸੀਬਿਲਟੀ ਬਣਦੀ, ਅਤੇ ਇਹਦੇ ਵਿੱਚੋਂ ਹੀ ਕਈ ਗੱਲਾਂ ਸਾਹਮਣੇ ਆ ਜਾਂਦੀਆਂ। ਇੱਕ ਲਫ਼ਜ਼ ਅੰਗਰੇਜ਼ੀ ਦਾ ਹੈਗਾ ਬੁਲੀਇੰਗ, ਸਕੂਲਾਂ ਵਿੱਚ ਇੱਕ ਦੂਜੇ ਬੱਚਿਆਂ ਨੂੰ ਛੇੜ ਖਾਨਾ ਕਰਦੇ ਆ, ਬੁਲੀ ਕਰਦੇ ਆ, ਉਹਨਾਂ ਨੂੰ ਕਹਿੰਦੇ ਵੀ ਪੈਸੇ ਦਿਓ, ਆਹ ਕਰੋ, ਕੁੱਟਮਾਰ ਕਰਦੇ, ਪਰ ਐਕਚੁਲੀ ਜਿਹੜੇ ਸਿਆਣੇ ਬੰਦੇ ਆ ਉਹਨਾਂ ਵਿੱਚ ਵੀ ਬੁਲੀਇੰਗ ਹੈਗੀ। ਹੁਣ ਦੇਖੋ ਇਸ ਹਫ਼ਤੇ ਦੀ ਗੱਲ ਆ, ਹੋਮ ਸੈਕਟਰੀ ਜਾਂ ਪੁਲਿਸ ਦੀ ਲੁੱਕ ਆਫਟਰ ਕਰਨੀ, ਉਹ ਤੇ ਰਿਪੋਰਟ ਕਹਿ ਰਹੀ ਵੀ ਇਹ ਬੁਲੀ ਕਰ ਰਹੇ ਸੀ ਜਿਹੜੇ ਸਟਾਫ ਉਹਨੇ ਕੰਮ ਕਰ ਰਹੇ ਸੀ, ਤਾਂ ਪ੍ਰਧਾਨ ਮੰਤਰੀ ਉਹਨੂੰ ਕਲੀਨ ਚਿੱਟ ਦੇ ਰਿਹਾ। ਦੇਖੋ ਗੱਲ ਸ਼ੁਰੂ ਹੁੰਦੀ ਆ ਵੀ ਜਦੋਂ ਆਪਾਂ ਗੱਲ ਕਰਦੇ, ਦੇਖੋ ਇਸ ਸਾਲ 400 ਸਾਲਾ ਗੁਰੂ ਤੇਗ ਬਹਾਦਰ ਜੀ ਦਾ ਜਨਮ ਦਿਨ ਦਾ, ਗੁਰੂ ਤੇਗ ਬਹਾਦਰ ਜੀ ਨੇ ਕਿਹੜੀ ਗੱਲ ਕੀਤੀ ਸੀ? ਲੋਕਾਂ ਦੀ ਹੱਕਾਂ ਦੀ ਗੱਲ ਕੀਤੀ ਸੀ, ਧਰਮ ਦੀ ਗੱਲ ਕੀਤੀ ਸੀ ਵੀ ਹਰ ਬੰਦੇ ਨੂੰ ਆਪਣੇ ਧਰਮ ਵਿੱਚ ਪੂਰਾ ਹੱਕ ਹੋਣਾ ਚਾਹੀਦਾ। ਇਹ ਗੱਲਾਂ ਆਪਾਂ ਐਗਜ਼ਾਮਪਲ ਦਿੱਤੇ ਆ, ਆਪਣੀ ਆਈਡੈਂਟੀ ਵੀ ਗੁਰੂ ਸਾਹਿਬ ਨੇ ਦਿੱਤੀ ਸੀ ਵੀ ਤੁਸੀਂ ਖੜ ਜਿਓ, ਪਰ ਜਦੋਂ ਇਹਦਾ ਅਟੈਕ ਹੁੰਦੀ, ਆਪਾਂ ਡਿਪਾਰਟਮੈਂਟ ਫੋਰ ਐਜੂਕੇਸ਼ਨ ਸੈਕਟਰੀ ਸਟੇਟ ਨੂੰ ਚਿੱਠੀ ਲਿਖ ਰਹੇ ਹਾਂ, ਉਹਨਾਂ ਨੂੰ ਕਹਿੰਦੇ ਵੀ ਜਿਹੜਾ ਆਹ ਹੇਠ ਹੋ ਰਿਹਾ ਸਿੱਖਾਂ ਨਾਲ, ਜਿਹੜਾ ਬੁਲੀਇੰਗ ਹੋ ਰਿਹਾ, ਤੁਹਾਡਾ ਫਰਜ਼ ਬਣਦਾ ਅਵੇਅਰਨੈਸ ਵਧਾਓ ਸਾਡੇ ਕਕਾਰਾਂ ਬਾਰੇ, ਤੇ ਇਹਦੇ ਬਾਰੇ ਕੁਛ ਨਾ ਕੁਛ ਕਰੋ, ਬਿਕੋਜ਼ ਜੇ ਤੁਸੀਂ 2020 ਚ ਨਹੀਂ ਕਰਦੇ, ਆਪਾਂ 9/11 ਬਲਵੀਰ ਸਿੰਘ ਸੋਢੀ ਦੀ ਗੱਲ ਕਰਦੇ, ਉੱਥੇ ਤਾਂ ਗੋਲੀ ਚਲਾਤੀ ਸੀ, ਬੰਦੇ ਨੂੰ ਸਮਝ ਨਹੀਂ ਸੀ, ਹੁਣ ਸਾਡੇ ਬੱਚਿਆਂ ਤੇ ਅਟੈਕ ਹੋ ਰਿਹਾ, ਤੇ ਜਿਹੜੇ ਬੱਚੇ ਕਰ ਰਹੇ ਇਸ ਮੁਲਕ ਵਿੱਚ, ਜਿਹੜਾ ਫਾਰ ਰਾਈਟ ਆ ਇਹ ਆਪ ਕਹਿ ਰਿਹਾ ਫਾਰ ਰਾਈਟ ਇੰਨਾ ਵੱਧ ਰਿਹਾ, ਇਹਨਾਂ ਨੂੰ ਸਰਕਾਰ ਨੂੰ ਕੁਛ ਨਾ ਕੁਛ ਇਹਦੇ ਬਾਰੇ ਕਰਨਾ ਪਊਗਾ। ਸੋ ਆਪਣੇ ਕੋਲ ਟਾਈਮ ਥੋੜ੍ਹਾ ਆ, ਅੰਮ੍ਰਿਤਪਾਲ ਸਿੰਘ ਜੀ, ਥੋੜ੍ਹਾ ਜਿਹਾ ਤੁਸੀਂ ਜਿਵੇਂ ਕਿ ਸਕੂਲਾਂ ਦੇ ਵਿੱਚ ਵੀ ਅਵੇਅਰਨੈਸ ਸਾਡੇ ਸਿੱਖਾਂ ਨੂੰ ਚਾਹੀਦਾ, ਕੈਂਪ ਲਾਏ ਜਾਣ ਉਹਨਾਂ ਦੇ ਜਿਹੜੇ ਧਾਰਮਿਕ ਚਿੰਨ੍ਹ ਉਹਨਾਂ ਬਾਰੇ, ਦੂਸਰੇ ਜਿਹੜੇ ਧਾਰਮਾਂ ਦੇ ਬੱਚੇ ਨੇ ਉਹਨਾਂ ਨੂੰ ਜਾਣੂ ਕਰਾਇਆ ਜਾਵੇ, ਔਰ ਯੂਨੀਵਰਸਿਟੀਆਂ ਦੇ ਵਿੱਚ ਵੀ, ਕੈਂਪਾਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਕੈਂਪ ਲਾਏ ਜਾਣ।
ਤੁਸੀਂ ਕੀ ਸਮਝਦੇ ਜੀ ਇਸ ਬਾਰੇ ਕਿ ਇੱਕ ਮਿੰਟ ਦਾ ਆਪਣੇ ਕੋਲ? ਹਾਂਜੀ, ਅਵੇਅਰਨੈਸ ਜ਼ਰੂਰੀ ਹੈ ਜੀ। ਬਾਕੀ ਜਿੱਥੇ ਸਾਡੀ ਕਮਿਊਨਿਟੀ ਦਾ, ਗੁਰਦੁਆਰਾ ਸਾਹਿਬਾਨ ਦਾ ਜਾਂ ਸਾਡੀਆਂ ਜਿਹੜੀਆਂ ਹੋਰ ਜਥੇਬੰਦੀਆਂ ਨੇ, ਉਹਨਾਂ ਦਾ ਫਰਜ਼ ਵੀ ਬਣਦਾ ਵਾ ਕਿ ਉਹ ਜਾ ਕੇ ਆਪਦੇ ਐਮ ਪੀ ਨੂੰ, ਲੋਕਲ ਐਮ ਪੀ ਨੂੰ ਇਹ ਦੱਸਣ ਕਿ ਸਾਡੇ ਅਵੇਅਰਨੈਸ ਜ਼ਰੂਰੀ ਹੈ ਸਕੂਲਾਂ ਵਿੱਚ, ਕਾਲਜਾਂ ਵਿੱਚ, ਯੂਨੀਵਰਸਿਟੀਆਂ ਵਿੱਚ ਸਾਡੇ ਕਕਾਰਾਂ ਬਾਰੇ ਦੱਸਿਆ ਜਾਵੇ ਕਿ ਸਾਡਾ ਧਾਰਮਿਕ ਚਿੰਨ ਆ, ਅਸੀਂ ਕਿਸੇ ਦੇ ਅਗੇਂਸਟ ਨਹੀਂ ਹਾਂ। ਹਰ ਧਰਮ ਦਾ ਆਪਦਾ ਹੱਕ ਹੈ ਕਿ ਉਹਨੂੰ ਅਸੀਂ ਕਿਸੇ ਦੇ ਧਰਮ ਦੇ ਦਖਲ ਦਿੱਤੇ ਬਿਨਾਂ ਅਸੀਂ ਰੱਖਦੇ ਹਾਂ, ਇਹਦੇ ਉੱਤੇ ਅਟੈਕ ਨਾ ਹੋਣ। ਅਸੀਂ ਡਿਗਨਿਟੀ ਨਾਲ ਇਸ ਕੰਟਰੀ ਵਿੱਚ ਰਹਿਣਾ ਚਾਹੁੰਦੇ ਹਾਂ ਅਤੇ ਦੂਜਿਆਂ ਦੀ ਰਿਸਪੈਕਟ ਕਰਨਾ ਚਾਹੁੰਦੇ ਹਾਂ। ਇਸ ਕਰਕੇ ਸਾਡੇ ਜਿਹੜੀ ਜਥੇਬੰਦੀਆਂ ਨੇ, ਗੁਰਦੁਆਰਾ ਸਾਹਿਬਾਨ ਨੇ, ਉਹਨਾਂ ਨੂੰ ਵੀ ਜਾ ਕੇ ਆਪਦੇ ਲੋਕਲ ਐਮ ਪੀ ਤੱਕ ਅਪਰੋਚ ਕਰਨੀ ਚਾਹੀਦੀ ਹੈ ਤਾਂ ਕਿ ਅਵੇਅਰਨੈਸ ਵਧਾਈ ਜਾ ਸਕੇ। ਸੋ ਸਾਧ ਸੰਗਤ ਜੀ, ਜਿਸ ਤਰ੍ਹਾਂ ਤੁਸੀਂ ਵਿਚਾਰ ਸੁਣੇ ਸਾਰੇ ਵੀਰਾਂ ਦੇ, ਧੰਨਵਾਦ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਕਿ ਜਿਸ ਤਰ੍ਹਾਂ ਤੁਸੀਂ ਸੰਗਤ ਟੈਲੀਵਿਜ਼ਨ ਦਾ ਸਾਥ ਦੇ ਰਹੇ ਜੇ, ਫਿਰ ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਇਸੇ ਤਰ੍ਹਾਂ ਹੀ ਸੰਗਤ ਟੈਲੀਵਿਜ਼ਨ ਦੇ ਹਰ ਪ੍ਰੋਗਰਾਮ ਦੇ ਵਿੱਚ ਆਓ, ਆਪਾਂ ਵੱਧ ਚੜ੍ਹ ਕੇ ਹਿੱਸਾ ਲਈਏ, ਸੰਗਤ ਟੈਲੀਵਿਜ਼ਨ ਦਾ ਹਿੱਸਾ ਬਣੀਏ, ਇਹਦੇ ਵਿੱਚ ਆਪਾਂ ਆਪਣਾ ਯੋਗਦਾਨ ਪਾਈਏ, ਇਸ ਪਲੇਟਫਾਰਮ ਨੂੰ ਹੋਰ ਉੱਚਿਆਂ ਕਰਕੇ, ਹੋਰ ਉੱਚਿਆਂ ਚੁੱਕੇ, ਅਤੇ ਜੋ ਸਾਡੇ ਕੋਲੋਂ ਗੁਰੂ ਮਹਾਰਾਜ ਦਾ ਖਜ਼ਾਨਾ ਸਾਡੇ ਕੋਲ ਇੰਨਾ ਵੱਡਾ ਖਜ਼ਾਨਾ ਆ, ਆਪਾਂ ਉਹਨਾਂ ਨੂੰ ਦੁਨੀਆਂ ਦੇ ਕੋਨੇ ਕੋਨੇ ਤੱਕ ਪਹੁੰਚਾ ਦਈਏ। ਸੋ ਇੰਨੀਆਂ ਕੁ ਬੇਨਤੀਆਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਪ੍ਰਵਾਨ ਕਰਿਆ ਜੇ। ਫਤਿਹ ਅਰਜ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।